सिद्धू मूसे वाले होना नाल मैं ज़्यादा लंबा समा स्पेंड किया। उस वे मैं लगता सीगा कि किसी एक्टर की इन्नी वधिया शुरुआत नहीं हो सकती। हालांकि टीचरों को लगता है कि होर किसी का कुछ बने ना बने, ये बड़ा होकर जरूर कुछ बनूंगा, तो होया बिल्कुल उल्ट। 2001 च मैं टोटली मेला हो गया। वो फिर जो समा 2001 तो लैके आई थिंक 2014 तक का जो समा सीगा, मैं काम बहुत कुछ कोशिशें की, मैं कितने छोटी छोटी जॉब्स करने भी कोशिश की, पर कहें ना कि यू आर गुड फॉर नथिंग, मैनू तो ए लगन लग गया कि सिर्फ एक्टिंग तो अलावा मैं कुछ आता ही नहीं। फिर मेरा मन ही खट्टा हो गया, फिर मैं सोच रहा मैं लाइन च रहना ही, जिवें मैं तुम्हें एटीट्यूड बारे दसिया सिद्धू मूसेवाला भाई बहुत ज्यादा। हूँ मैं तुम्हें एक गल दसदा भी मैं फिर मैं एक दिन कुड़ी को चला गया, मैं जी कहते हाँ जी, मैं ये कि उंगलों ने कहीं पंच, फिर मैं थोड़ी होर दूर चला गया, मैं ये तीन, मैं तुम तो दीदा। गिप्पी बाई जे है फिल्म के सारे एस्पैक्ट न डांट वाले बंदे ने, ही इज़ वेरी ईजी टू टॉक टू। बड़ी ऑनेस्टली मैं गल का जवाब देना चाहना, मैं एक्चुअली मेरे ख्याल ना मेरी जी नाकामयाबी सब तो वजह एक होंगे ना, सत श्री अकाल जी, मैं थोड़ा अपना सत्ती, तुम वेख रहे हो चैनल सत्त रंग के प्रोग्राम सत्त रंग सैलीब्रिटी। तो सत्त रंग सैलीब्रिटी के विच तुसी हमेशा ही मेरे नाल नवे गैसट नू देखते हो, तो नवा एपीसोड है, नवे गैसट ने, तो नवा साल है। सो मेरे वालों तो साडे चैनल की पूरी टीम वालों सारे नवे साल दी बहुत बहुत मुबारक, तो परमात्मा करे कि नवा साल सारे लिए खुशियां लेके आए। तो जे गल करिए फिल्मों की, फिल्मों के विच एक्ट्रेस तो बहुत होंगे ने, पर एक्टर कोई कोई होंगे, तो उस एक्टर की हमेशा ही लोगों को उड़ीक रहती है स्क्रीन के उत्ते कि कदों उन्हां दा सीन आऊगा, तो कदों असीं इंजॉय करांगे उस सीन। सो ऐसे एक बाकमाल एक्टर साडे नाल अज मौजूद ने, उन्हां नाल गल्लां बातां करांगे। सो स्वागत करते हैं संजू सोलंकी भाजी का। सत श्री अकाल जी। सत श्री अकाल भाई, तो सतरंग चैनल देखने वाले सारे दर्शकों को मेरे वालों भी नवे साल दियां बहुत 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 मुबारक। मैं परमात्मा नूं इह अरदास करदा कि तुहाडा सारिआं दा नवा साल बहुत चंगा गुजरे। की हाल चाल है भाजी? बहुत वधिया सती भाई। ਕਿਵੇਂ ਰਿਹਾ ਪਿਛਲਾ ਸਾਲ? ਕਿਵੇਂ ਰਿਹਾ ਪਿਛਲਾ ਸਾਲ? ਕ੍ਰੀਏਟਿਵ ਲੈਵਲ 'ਤੇ ਤਾਂ ਬਹੁਤ ਚੰਗਾ ਰਿਹਾ। ਮੈਂ ਤੁਹਾਨੂੰ ਦੱਸਦਾ ਕਿ ਹਰ ਗ੍ਰੈਜੂਅਲੀ ਹਰ ਸਾਲ ਦੇ ਨਾਲ ਰੋਲ ਵੱਧਦੇ ਜਾ ਰਹੇ ਨੇ, ਅਤੇ ਪਿਛਲੇ ਸਾਲ 'ਚ ਜਿਵੇਂ ਕ੍ਰੀਏਟਿਵ ਤੌਰ 'ਤੇ ਜੇ ਆਪਾਂ ਕਹੀਏ ਤਾਂ ਬਹੁਤ ਚੰਗੇ ਕਰੈਕਟਰ ਕਰਨ ਨੂੰ ਮਿਲੇ, ਅਤੇ ਇੱਕ ਸੈਟਿਸਫੈਕਸ਼ਨ ਐਜ਼ ਐਨ ਐਕਟਰ ਜਿਹੜੀ ਹੁੰਦੀ ਆ ਹੌਲੀ ਹੌਲੀ ਉਹ ਹੁਣ ਮਜ਼ਾ ਆਉਣ ਲੱਗ ਗਿਆ। ਅਤੇ ਹੁਣ ਨਵੇਂ ਸਾਲ 'ਚ ਕੀ ਇਨੀਸ਼ੀਏਟਿਵ ਲੈ ਕੇ ਰੱਖਿਆ ਹੋਇਆ? नवे साल से यही इनिशिएटिव लेके रखे हुए जी कि बहुत मेहनत करांगे, चंगे तो चंगा काम करने की कोशिश करांगे, तो जिहड़े प्रोडक्शन वाले बंदे ने उन्होंने भी थोड़ा जिहा होर वधिया तरीके नाल डील करने की कोशिश करांगे जी। तो भाई जी, परिवारक माहौल किदां? परिवार ठीक है सारा? परिवार हाँ जी, शुरू तो मेरे को बेटी है मेरे को, पिछले साल वह कैनेडा अपनी हायर स्टडीज वास्ते गई है। क्या बात है। तो वधिया जो कुछ उन्हें सोचा सी अपने बारे वो भी वो कर रही है, तो इस लैवल से मैं बहुत खुश हाँ जी। जी अज आप दिल खोल के गल्लां करांगे भाजी, क्योंकि थोड़ी इंटरव्यूज घट ने है ना, फिल्मों के थोड़ा अक्सर देखते हैं, तो बट जी अंदरों गल्लां बातां च इंटरव्यू दे विच मैं पूछण दी पूरी कोशिश करूँगा। कोई गल नहीं, मैं बड़ा कैंडिड होकर जवाब देने की कोशिश करूँगा जी। जी, तो फिल्मी लाइफ किवें चल रही है, फिल्मी सफ़र किवें चल रहा है? फिल्मी सफ़र जिवें मैं कह रहा कि हर साल थोड़ा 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 बंदा जान पछाण ज़्यादा हो जाती है, हुण टच वुड के बहुत चंगे जिहड़े अच्छे इत्थों दे प्रोडक्शन हाउसिज ने उन्हां तक भी मेरी पहुँच हो गई है। हुण मैं वड्डे वड्डे प्रोडक्शन सारे नाल ही काम कर रहा, तो जिवें तुहानूं दस्सिया कि लेंथ ऑफ द रोल भी वध रही है, तो जिहड़ी आपां अक्सर गल करदे ने कि भी चंगे एक्टर नूं तां इक सीन ही बहुत हुंदा, मैं उह इक सीन बहुत कीता भाजे। तो हुण मतलब कई बार ऐ हुंदा कि तुसीं जदों फिल्म स्वाद जिहा आउण लगदा उदों तुहानूं रोल मुक जांदा जी, इस करके मैं कहना कि थोड़ा बहुत रोल थोड़ा जिहा वड्डा भी होना चाहीदा, इहदे कोई माड़ी गल नहीं जी। तो हुण लेंथ ऑफ रोल भी वध रही है, तो हौली हौली मतलब मेरा काम लोगों के सामने आ रहा है, नंबर ऑफ जिहड़े पहला मेरे नाल फोटो खिचाउण वाले बंदे की गिणती भी वध गई है। हालांकि सब दी इक इक जरूर सारे कहिंदे ने भी फोटो फोटो खिचा के ना, हाँ जी भाजी, हाँ नौ की है भाई तुहाडा, फिल्मां बहुत देखियां ने तुहाडियां, हुण मैं कोशिश करूंगा कि इस साल अपना नौ भी बनावा। तो भाजी पहली फिल्म तो गल शुरू करते हैं, पहली फिल्म वो किदां मिली सी ते केड़ी फिल्म सी? पहली फिल्म मैं जदों यूनिवर्सिटी पढ़ता हुंदा सीगा जी, असीं मतलब एम ए तो कर चुकिया सी मैं, लेकिन वो रेपेटरी एक हुंदी सी साडे प्रोफेशनल कलाकारां दा एक ग्रुप हुंदा सीगा,
ਪੰਜਾਬੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਚ ਇੱਕ ਐਕਟਰਾਂ ਦੀ ਰਿਪੇਟਰੀ ਸੀਗੀ ਅਸੀਂ ਉਹ ਚ ਮਤਲਬ ਰਿਪੇਟਰੀ ਬਹੁਤ ਹੀ ਵਧੀਆ ਆਰਟਿਸਟ ਸੀਗੇ ਉਹ ਚ ਪਿਤਰੋਂ ਜੇ ਨਾਂ ਗਣਾਵਾਂ ਗੁਰਪਿੰਦਰ ਪੀ ਭੈਣ ਅਨੀਤਾ ਮੀਤ ਬਿੱਦੂ ਢਿੱਲੋਂ ਭਾਅ ਜੀ ਰਾਣਾ ਰਣਬੀਰ ਮੈਂ ਸੈਮੁਅਲ ਜੌਨ ਸੰਗੀਤਾ ਗੁਪਤਾ ਅਤੇ ਹੋਰ ਜੇ ਮੈਂ ਕੋਈ ਨਾ ਭੁੱਲ ਵੀ ਰਿਹਾ ਬੜੇ ਬੜਾ ਕੰਪਲਿਸ਼ ਗਰੁੱਪ ਸੀਗਾ ਅਤੇ ਉਦੋਂ ਇੱਕ ਸਾਡੇ ਸੀਨੀਅਰ ਹੁੰਦੇ ਸੀਗੇ ਉਹਨਾਂ ਨੇ ਮੈਨੂੰ ਇੱਕ ਫਿਲਮ ਉਹਨਾਂ ਦਾ ਨਾਂ ਸੀ ਮਨਪ੍ਰੀਤ ਭਾਅ ਜੀ ਮਨਪ੍ਰੀਤ ਭਾਅ ਜੀ ਇੱਕ ਫਿਲਮ ਡਾਇਰੈਕਟ ਕਰ ਰਹੇ ਸੀਗੇ ਅੱਛਾ ਜੀ ਉਹ 'ਚ ਮੇਨ ਲੀਡ ਕਰ ਰਹੇ ਸੀ ਅਮਿਤੋਜ ਮਾਨ ਹੋਣੀ ਅਤੇ ਮੋਨਿਕਾ ਬੇਦੀ ਜਿਹੜੇ ਹਿੰਦੀ ਫਿਲਮਾਂ ਵੀ ਕਰਦੇ ਹੁੰਦੇ ਸੀ ਉਹ ਫਿਲਮ ਦਾ ਨਾਂ ਸੀਗਾ ਚੰਨ ਮਾਹੀ ਅਤੇ ਚੰਨ ਮਾਹੀ 'ਚ ਮੈਨੂੰ ਬਹੁਤ ਹੀ ਵਧੀਆ ਕਰੈਕਟਰ ਮਿਲਿਆ ਸੀਗਾ ਉਸ ਵੇਲੇ ਮੈਨੂੰ ਇਹ ਲੱਗਦਾ ਸੀਗਾ ਕਿ ਕਿਸੇ ਐਕਟਰ ਦੀ ਇੰਨੀ ਵਧੀਆ ਸ਼ੁਰੂਆਤ ਨਹੀਂ ਹੋ ਸਕਦੀ ਉਹਦੇ ਵਿੱਚ ਟਰਾਂਸਜੈਂਡਰ ਦਾ ਕਰੈਕਟਰ ਸੀਗਾ ਪਰ ਉਹ ਫਿਲਮ 'ਚ ਸਿਰਫ ਕਾਮੇਡੀ ਵਾਸਤੇ ਨਹੀਂ ਸੀ ਰੱਖਿਆ ਹੋਇਆ ਬੜਾ ਸੀਰੀਅਸ ਕਰੈਕਟਰ ਸੀਗਾ ਉਹ ਹਰ ਸਾਲ ਟੌਪ ਕਰਦਾ ਅਤੇ ਕਾਲਜ ਵਾਸਤੇ ਉਹ ਪਹਿਲਾਂ ਹੀ ਗੱਲ ਹੋਈ ਸੀ ਕਿ ਕਾਲਜ ਨੂੰ ਇੱਕ ਨਵੀਂ ਕੈਟੇਗਰੀ ਬਣਾਉਣੀ ਪਈ ਸੀ ਉਹਨੂੰ ਐਡਮਿਸ਼ਨ ਦੇਣ ਵਾਸਤੇ ਨਹੀਂ ਤਾਂ ਆਪਾਂ ਮੇਲ ਫੀਮੇਲ 'ਚ ਹੁੰਦਾ ਇੱਕ ਸਪੈਸ਼ਲ ਉਹਨੂੰ ਐਂਟਰੀ ਮਿਲੀ ਸੀ ਅਤੇ ਹੀ ਔਰ ਸ਼ੀ ਹੁਣ ਮੈਨੂੰ ਪਤਾ ਕੀ ਕਹਿਣਾ ਪਰ ਉਹ ਅੱਛਾ ਸਟੂਡੈਂਟ ਹੈ ਹੀਰੋ ਅਤੇ ਹੀਰੋਇਨ ਦਾ ਕੰਫਰਟ ਲੈਵਲ ਬਹੁਤ ਸ਼ਾਨਦਾਰ ਹੈ ਅਤੇ ਉਹ 'ਚ ਕੁਛ ਸੀਨ ਇਹੋ ਜਿਹੇ ਕਮਾਲ ਦੇ ਸੀਗੇ ਜਿਹੜਾ ਪਰਫੋਰਮੈਂਸ ਕਰਕੇ ਬਹੁਤ ਸਵਾਦ ਆਇਆ ਕਿਉਂਕਿ ਉਹ 'ਚ ਸਿਰਫ ਕਾਮੇਡੀ ਵਾਸਤੇ ਨਹੀਂ ਸੀ ਰੱਖਿਆ ਉਹਦਾ ਇੱਕ ਆਪਣਾ ਦੁਖਾਂਤ ਹੈ ਉਹ ਕਰੈਕਟਰ ਕਰਨ ਤੋਂ ਬਾਅਦ ਮੈਂ ਆਈ ਵਾਜ਼ ਵੈਰੀ ਲੱਕੀ ਮੈਂ ਸੋਚਦਾ ਸੀਗਾ ਕਿ ਪਹਿਲੀ ਫਿਲਮ 'ਚ ਬੰਦੇ ਨੂੰ ਇੰਨਾ ਵੱਡਾ ਬ੍ਰੇਕ ਘੱਟ ਹੀ ਮਿਲਦਾ ਹੁੰਦਾ ਅਤੇ ਉਸ ਫਿਲਮ 'ਚ ਮੇਰੇ ਨਾਲ ਬਲਕਰਨ ਬਰਾੜ ਜਿਹੜੇ ਸਾਡੇ ਰਿਪੇਟਰੀ 'ਚ ਸਾਡੇ ਨਾਲ ਐਕਟਰ ਸੀਗੇ ਉਹਨਾਂ ਨੇ ਤਾਂ ਮੈਂ ਕੰਮ ਕੀਤਾ ਸੀਗਾ ਪਤਾ ਨਹੀਂ ਕਿਹੜੇ ਕ੍ਰੀਏਟਿਵ ਡਿਫਰੈਂਸਿਸ ਕਰਕੇ ਜਾਂ ਕੋਈ ਪ੍ਰੋਡਿਊਸਰ ਆਪਸ ਆਈ ਡੋਂਟ ਨੋ ਵਟ ਵਾਜ਼ ਦ ਮੈਟਰ ਉਹ ਫਿਲਮ ਮੇਰੇ ਖਿਆਲ ਨਾਲ 60% ਸ਼ੂਟ ਹੋਣ ਤੋਂ ਬਾਅਦ ਉਹ ਫਿਲਮ ਰੁਕ ਗਈ ਅਤੇ ਉਹ ਜਿਹੜੀ ਮੈਂ ਸੋਚੀ ਸੀ ਕਿ ਜਿਹੜੀ ਡ੍ਰੀਮ ਡੈਬਿਊ ਮੇਰੀ ਹੋਊਗੀ ਉਹ ਫਿਰ ਵਿਚਾਲੇ ਰਹਿ ਗਈ ਹਾਂਜੀ ਉਸ ਤੋਂ ਬਾਅਦ ਫਿਰ ਜੋ ਸੰਘਰਸ਼ ਸ਼ੁਰੂ ਹੋਇਆ ਜੀ ਫਿਰ ਮੈਂ ਇੱਕ ਦੌਰ ਆਇਆ ਜਦੋਂ ਸੀਰੀਅਲਸ ਬਹੁਤ ਬਣਦੇ ਸੀ ਲਸ਼ਕਾਰਾ ਅਤੇ ਅਲਫਾ ਪੰਜਾਬੀ ਅਤੇ ਬਹੁਤ ਸੀਰੀਅਲਸ ਆਉਂਦੇ ਨੇ ਅਤੇ ਉਸ ਟਾਈਮ ਇੱਕ ਟਾਈਮ ਇਹ ਵੀ ਸੀਗਾ ਕਿ ਮੈਂ ਇੱਕੋ ਟਾਈਮ 'ਤੇ ਪੰਜ ਸੀਰੀਅਲ ਕਰ ਰਿਹਾ ਸੀਗਾ ਕਈ ਵਾਰ ਤਾਂ ਇਹ ਨੌਬਤ ਆਉਂਦੀ ਇੱਥੋਂ ਮੁੱਛ ਲਾ ਕੇ ਅਗਲੇ ਸੈੱਟ 'ਤੇ ਪਹੁੰਚ ਕੇ ਸਡਨਲੀ ਕੀ ਹੋਇਆ ਕਿ 2 ਸਾਲਾਂ 'ਚ ਉਹ ਫਿਰ ਉਹ ਚੈਨਲ ਵੀ ਬੰਦ ਹੋ ਗਏ ਉਹਨਾਂ ਦੇ ਫਿਰ ਮਿਊਜ਼ੀਕਲ ਚੈਨਲ ਆ ਗਏ ਅਤੇ 2001 'ਚ ਮੈਂ ਟੋਟਲੀ ਵਿਹਲਾ ਹੋ ਗਿਆ ਉਹ ਫਿਰ ਜਿਹੜਾ ਸਮਾਂ 2001 ਤੋਂ ਲੈ ਕੇ ਆਈ ਥਿੰਕ 2014 ਤੱਕ ਦਾ ਜਿਹੜਾ ਸਮਾਂ ਸੀਗਾ ਉਹ ਬੜਾ ਹੀ ਕ੍ਰਿਟੀਕਲ ਕਹਿ ਸਕਦੇ ਹਾਂ ਕ੍ਰਿਟੀਕਲ ਸਮਾਂ ਸੀ ਜਿਹਦੇ ਵਿੱਚ ਪਰੇਸ਼ਾਨੀਆਂ ਬਹੁਤ ਆਈਆਂ ਆਰਥਿਕ ਲੈਵਲ 'ਤੇ ਬਹੁਤ ਸਮੱਸਿਆਵਾਂ ਆਈਆਂ ਮੇਰਾ ਵਿਆਹ ਵੀ ਹੋ ਚੁੱਕਿਆ ਸੀਗਾ ਅਤੇ ਡਿਸਪਾਈਟ ਆਫ ਯੋਰ ਮੈਰਿਜ ਤੁਸੀਂ ਕੁਛ ਨਹੀਂ ਸੀ ਕਰ ਰਹੇ ਮਤਲਬ ਮੈਂ ਆਈ ਵਾਜ਼ ਟੋਟਲੀ ਫਰੀ ਫਿਰ ਇਹ ਸਾਰਿਆਂ ਦਾ ਜਿਹੜਾ ਅੰਤ ਹੋਇਆ ਉਹ ਤਾਂ 2014 ਜਾਂ 2015 'ਚ ਆਈ ਐਮ ਨੋਟ ਸ਼ੋਰ ਅਬਾਊਟ ਦ ਈਅਰ ਮਤਲਬ ਕਿ ਹਾਂ ਕਈ ਵਾਰ ਸਾਡੇ ਜੂਨੀਅਰ ਸਾਡੇ ਥੀਏਟਰ ਡਿਪਾਰਟਮੈਂਟ 'ਚ ਮੇਰੇ ਜੂਨੀਅਰ ਹੁੰਦੇ ਸੀਗੇ ਅਵਤਾਰ ਅਵਤਾਰ ਹੁਣ ਇੱਕ ਫਿਲਮ ਲੈ ਕੇ ਆਏ ਫਿਲਮ ਦਾ ਨਾਂ ਸੀ ਮਿੱਟੀ ਨਾਲ ਫਿਰੋਲ ਜੋਗੀਆ ਮਿੱਟੀ ਨਾਲ ਫਿਰੋਲ ਜੋਗੀਆ ਨੇ ਫਿਰ ਮੇਰੇ ਕਰੀਅਰ ਨੂੰ ਦੁਬਾਰਾ ਰਿਵਾਈਵ ਕੀਤਾ ਬਹੁਤ ਹੀ ਪਿਆਰਾ ਰੋਲ ਸੀਗਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਅਵਤਾਰ ਬਾਈ ਹੁਣਾਂ ਦਾ ਕਿ ਉਹਨਾਂ ਨੇ ਮੇਰੇ 'ਤੇ ਫੇਥ ਕੀਤਾ ਹਾਲਾਂਕਿ ਉਹਨਾਂ ਨੇ ਮੇਰਾ ਸਿਰਫ ਯੂਨੀਵਰਸਿਟੀ 'ਚ ਕੰਮ ਦੇਖਿਆ ਸੀਗਾ ਹਾਂਜੀ ਉਸ ਤੋਂ ਬਾਅਦ ਫਿਰ ਮਿੱਟੀ ਨਾਲ ਫਿਰੋਲ ਜੋਗੀਆ ਜਿਹੜੇ ਲੋਕਾਂ ਨੇ ਦੇਖੀ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ ਤੇ ਫਿਰ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਫਿਲਮਾਂ ਨੇ ਵੀ ਮਤਲਬ ਕਿ ਸਪੀਡ ਫੜੀ ਤੇ ਤੇ ਕੰਮ ਵੀ ਮਿਲਦਾ ਚਲਾ ਗਿਆ ਹੈਨਾ ਨਾਲ ਦੇ ਨਾਲ ਰੁਪਿੰਦਰ ਗਾਂਧੀ ਫਿਰ ਹੋਰ ਹੌਲੀ ਹੌਲੀ ਫਿਲਮਾਂ ਇੱਕ ਐਕਟਰ ਦੀ ਬਾਈ ਜਿਵੇਂ ਤੁਸੀਂ ਗੱਲ ਕਹੀ ਹੈ ਨਾ ਕਿ 2001 ਤੋਂ ਲੈ ਕੇ 2014 ਤੱਕ ਤਕਰੀਬਨ 14 ਸਾਲ ਹੈਨਾ ਤੇ ਬੜਾ ਔਖਾ ਟਾਈਮ ਹੁੰਦਾ ਕਿਉਂਕਿ ਆਪਾਂ ਪਹਿਲਾਂ ਆਫ ਸਕਰੀਨ ਵੀ ਇਹ ਗੱਲ ਕਰੀ ਸੀਗੀ ਇੱਕ ਐਕਟਰ ਵਾਸਤੇ ਬੜਾ ਔਖਾ ਹੁੰਦਾ ਕਿਉਂਕਿ ਐਕਸਪੈਕਟੇਸ਼ਨਸ ਆਡੀਅੰਸ ਨੂੰ ਬਹੁਤ ਹੁੰਦੀਆਂ ਉਹਦੇ ਤੋਂ ਬਿਲਕੁਲ ਫਿਰ ਜਿਹੜਾ ਐਕਟਰ ਇੱਕ ਕੰਮ ਕਰ ਰਿਹਾ ਹੁੰਦਾ ਜਦੋਂ ਆਂਢ ਗੁਆਂਢ ਨੂੰ ਪਤਾ ਲੱਗ ਜਾਏ ਕਿ ਫਿਲਮਾਂ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਹੈ ਨਾ ਤੇ ਉਦੋਂ ਫਿਰ ਹੋਰ ਵੀ ਜ਼ਿਆਦਾ ਮਾਹੌਲ ਜਿਹੜਾ ਖਰਾਬ ਹੋ ਜਾਂਦਾ ਉਹ ਚੀਜ਼ ਜਿਹੜੀ ਹੈਗੀ ਐਕਟਰ ਨੂੰ ਬੜਾ ਔਖਾ ਹੁੰਦਾ ਕਿ ਮਨ ਦੇ ਵਿੱਚ ਸਾਰਾ ਕੁਝ ਰੱਖ ਕੇ ਸਕਰੀਨ ਦੇ ਉੱਪਰ ਆ ਕੇ ਫਿਰ ਔਰ ਫਿਰ ਤੁਸੀਂ ਮੈਂ ਕੰਮ ਬਹੁਤ ਕੁਝ ਕੋਸ਼ਿਸ਼ਾਂ ਕੀਤੀਆਂ ਮੈਂ ਕਿਤੇ ਛੋਟੀ ਛੋਟੀ ਜੋਬਸ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਉਹ ਕਹਿੰਦੇ ਨਾ ਕਿ ਯੂ ਆਰ ਗੁੱਡ ਫੋਰ ਨਥਿੰਗ ਮੈਨੂੰ ਤਾਂ ਇਹ ਲੱਗਣ ਲੱਗ ਗਿਆ ਸੀ ਕਿ ਸਿਰਫ ਐਕਟਿੰਗ ਤੋਂ ਇਲਾਵਾ ਮੈਨੂੰ ਕੁਛ ਆਉਂਦਾ ਹੀ ਨਹੀਂ ਫਿਰ ਮੁਹੱਲੇ ਵਾਲਿਆਂ ਨਾਲ ਤੁਹਾਡਾ ਜ਼ਿਆਦਾ ਫਿਕਰ ਹੁੰਦਾ ਭੈਣ ਜੀ ਆਪਣਾ ਕਾਕਾ ਕੀ ਕਰਦਾ ਜੀ ਕੁਛ ਨਹੀਂ ਕਰਦਾ ਅੱਛਾ ਜੀ ਉਹਦਾ ਵਿਆਹ ਵੀ ਹੋ ਗਿਆ ਤਾਂ ਹੈ ਨਾ ਉਹ ਜਾ ਕੇ ਫਿਰ ਉਹ ਹੋਰ ਤੰਗ ਕਰਦੇ ਤੁਹਾਨੂੰ ਉਹ ਗੱਲਾਂ ਹੋਰ ਤੰਗ ਕਰਦੀਆਂ ਸੀਗੀਆਂ ਅਤੇ ਮੈਂ ਤਾਂ ਕਹੂੰਗਾ ਕਿ ਮੇਰੇ ਮਾਂ ਬਾਪ ਨੂੰ ਵੀ ਸਲਾਮ ਹੈ ਜੀ ਕਿ ਉਹ ਸਾਰਾ ਦੌਰ ਉਹਨਾਂ ਨੇ ਹਾਲਾਂਕਿ ਮੈਨੂੰ ਮੇਰੇ
ਫਾਦਰ ਮਦਰ ਨੇ ਕਦੇ ਵੀ ਰਿਅਲਾਈਜ਼ ਨਹੀਂ ਹੋਣ ਦਿੱਤਾ, ਇਹ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਤੂੰ ਵਿਹਲਾ ਆ ਹੈ ਨਾ। ਮੰਮੀ ਤਾਂ ਕਦੇ ਕਦੇ ਕਹਿੰਦੇ ਪੁੱਤ ਫਿਰ ਦੇਖ ਲੈ ਕੁਛ ਕਰਨਾ, ਪਰ ਮੇਰੇ ਫਾਦਰ ਨੇ ਤਾਂ ਬਿਲਕੁਲ ਮੈਨੂੰ ਕਈ ਵਾਰੀ ਜਦੋਂ ਮੈਂ ਡਾਊਨ ਵੀ ਹੁੰਦਾ ਸੀ ਕਾਫੀ, ਉਹ ਕਹਿੰਦੇ ਕੋਈ ਚੱਲ ਗਈ ਰੋਟੀਆਂ ਤਾਂ ਹੈਗੀਆਂ ਆਪਣੇ ਕੋਲ ਪੁੱਤ ਹੈ ਨਾ, ਰੁੱਕੇ ਸੁੱਕੇ ਖਾ ਲੈਣ ਕੋਈ ਚੱਕਰ ਨਹੀਂ ਹੈ ਨਾ। ਅਤੇ ਉਹਨਾਂ ਦਾ ਮੈਨੂੰ ਕਦੇ ਰਿਅਲਾਈਜ਼ ਹੀ ਨਹੀਂ ਹੋਣ ਦਿੱਤਾ, ਪਰ ਉਹ ਸਮਾਂ ਬਹੁਤ ਮਾੜਾ ਸੀਗਾ। ਅੱਛਾ, ਉਸ ਦੌਰਾਨ ਕੀ ਹੋਇਆ ਕਿ ਮੈਂ ਕੁਛ ਟੈਲੀਵਿਜ਼ਨ ਵਾਸਤੇ ਕੁਛ ਕੰਮ ਕੀਤੇ ਜਿਹੜੇ ਕਿ ਬਹੁਤ ਲੰਬੇ ਸੀਗੇ, ਮੈਂ ਨਾਂ ਨਹੀਂ ਲੈਣਾ ਚਾਹੂੰਗਾ ਉਹਨਾਂ ਦਾ, ਮੈਨੂੰ ਪੈਸਾ ਵੀ ਨਹੀਂ ਮਿਲਿਆ ਉਹਨਾਂ ਦਾ। ਹਾਂ, ਕੁਛ ਮੈਂ ਸੀਰੀਅਲਸ ਕੀਤੇ ਜਿਹੜੇ ਲੜੀਵਾਰ ਸੀਰੀਅਲ ਸੀਗੇ, ਅਤੇ ਫਿਰ ਘਰਦਿਆਂ ਨੂੰ ਜਦੋਂ ਇਹ ਲੱਗਣ ਲੱਗ ਗਿਆ ਵੀ ਪੈਸੇ ਲੈ ਕੇ ਜਾਂਦਾ ਹੈ, 20-25 ਦਿਨ ਬਾਅਦ ਲੈ ਕੇ ਕੁਛ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਫਿਰ ਮੇਰਾ ਮਨ ਹੀ ਖੱਟਾ ਹੋ ਗਿਆ ਸੀਗਾ। ਫਿਰ ਮੈਂ ਇਹ ਸੋਚ ਰਿਹਾ ਸੀ ਮੈਂ ਲਾਈਨ 'ਚ ਰਹਿਣਾ ਹੀ ਨਹੀਂ, ਹਾਲਾਂਕਿ ਬਹੁਤ ਔਖਾ ਸੀ ਡਿਸੀਜਨ ਲੈਣਾ ਕਿ ਜਿਹੜਾ ਕੰਮ ਤੁਸੀਂ ਸਿੱਖਿਆ ਸਪੈਸ਼ਲ ਜਿਹੜਾ ਤੁਹਾਨੂੰ ਕੰਮ ਆਉਂਦਾ ਹੈ, ਸਿਰਫ ਉਹੀ ਕੰਮ ਆਉਂਦਾ, ਉਹ ਤੋਂ ਦੂਰ ਰਹਿਣਾ, ਪਰ ਮਨ 'ਚ ਮਤਲਬ ਐਸੀ ਕਟਾਸ ਆ ਚੁੱਕੀ ਸੀ ਕਿ ਹੁਣ ਇਹ ਕੰਮ ਨਹੀਂ ਕਰਨਾ। ਪਰ ਹੌਲੀ ਹੌਲੀ ਫਿਰ ਅਵਤਾਰ ਹੋਣੀ, ਕਿਉਂਕਿ ਮੈਂ ਜਾਣਦਾ ਸੀ ਪਹਿਲਾਂ ਇਹਨਾਂ ਨੂੰ, ਇਹਨਾਂ ਨੇ ਵਿਸ਼ਵਾਸ ਦਵਾਇਆ, ਫਿਰ ਹੌਲੀ ਹੌਲੀ ਦੁਬਾਰਾ ਸ਼ੁਰੂ ਹੋ ਗਿਆ। ਫਿਲਮਾਂ ਦੇ ਵਿੱਚ ਜਦੋਂ ਚਾਹੇ ਇਹ ਪੇਮੈਂਟ ਵਾਲੀ ਲੈ ਕੇ ਆਪਾਂ ਗੱਲ ਕਰੀਏ, ਇਹ ਹਮੇਸ਼ਾ ਤੋਂ ਹੀ ਰਹੀ ਹੈ ਐਕਟਰਸ ਦੇ ਨਾਲ, ਕੋਈ ਭਾਵੇਂ ਵਧੀਆ ਐਕਟਰ ਹੈ ਭਾਵੇਂ ਕਿਵੇਂ ਦਾ ਹੀ ਹੈਗੇ, ਮੁੱਲ ਬੜਾ ਲੇਟ ਔਰ ਔਖਾ ਪੈਂਦਾ। ਮੈਨੂੰ ਸਮਝ ਨਹੀਂ ਆਉਂਦਾ ਇਹ ਵੈਸੇ ਹੋਣਾ ਨਹੀਂ ਚਾਹੀਦਾ, ਕਿਉਂਕਿ ਦੇਖੋ ਤੁਸੀਂ ਮੇਰੇ ਆਪਣੇ ਬੰਦੇ ਹੋ, ਮੈਂ ਤੁਹਾਨੂੰ ਕਹਿੰਦਾ ਕਿ ਐਜ਼ ਐਨ ਐਕਟਰ ਸਾਡੇ ਜਿਹੜੇ ਕਰੈਕਟਰ ਆਰਟਿਸਟ ਆ, ਦੇਖੋ ਚਾਰਜਿਸ ਵੀ ਬਹੁਤ ਜ਼ਿਆਦਾ ਨਹੀਂ ਆਉਂਦੇ, ਅਤੇ ਉਸ ਵਾਸਤੇ ਵੀ ਜੇ ਮਤਲਬ ਫਿਰ ਪੈਸਾ ਨਾ ਮਿਲੇ ਬੜਾ ਮਨ ਨੂੰ ਦੁੱਖ ਪਹੁੰਚਦਾ। ਅਤੇ ਕਈ ਵਾਰੀ ਇਹ ਹੁੰਦਾ ਕਿ ਮੈਂ ਕਿਸੇ ਪ੍ਰੋਡਕਸ਼ਨ ਹਾਊਸ ਨੂੰ ਦੋਸ਼ੀ ਇਸ ਕਰਕੇ ਨਹੀਂ ਮੰਨਦਾ, ਕਈ ਵਾਰ ਉਹਨਾਂ ਨੂੰ ਉੱਪਰਲੇ ਲੈਵਲ 'ਤੇ ਪਤਾ ਹੀ ਨਹੀਂ ਹੁੰਦਾ ਕਿ ਫਲਾਂ ਫਲਾਂ ਦੀ ਪੇਮੈਂਟ ਹੋਈ ਹੈ ਜਾਂ ਨਹੀਂ। ਇੱਕ ਵਾਰੀ ਐਂ ਸੀਗਾ, ਮੈਂ ਇੱਕ ਫਿਲਮ ਕੀਤੀ ਅਤੇ ਵਿੱਚ ਦੀ ਜਿਹੜੇ ਲੋਕ ਮੈਨੂੰ ਲੱਗਦਾ ਸੀ ਇਹ ਪੇਮੈਂਟ ਵਾਸਤੇ ਜ਼ਿੰਮੇਵਾਰ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਹੀ ਗਿਆ ਅਤੇ ਕਾਫੀ ਸਮਾਂ ਨਿਕਲ ਗਿਆ। ਅਤੇ ਕੁਦਰਤੀ ਇੱਕ ਵਾਰੀ ਵੈਸੇ ਆਊਟ ਆਫ ਦ ਬਲੂ ਮੇਰੀ ਪ੍ਰੋਡਿਊਸਰ ਸਾਹਿਬ ਨਾਲ ਗੱਲ ਹੋ ਗਈ ਅਤੇ ਹੈਲੋ ਹਾਏ ਹੋਰ ਕੀ ਹਾਲ ਹੈ ਭਾਅ ਜੀ, ਕੀ ਕਰ ਰਹੇ ਹੋ ਅਗਲਾ ਕੰਮ? ਅਤੇ ਕੁਦਰਤੀ ਉਹ ਕਹਿੰਦੇ, ਮੈਂ ਕਿਹਾ ਪੈਸੇ ਨਹੀਂ ਮਿਲੇ ਸੀਗੇ ਉਹਨਾਂ ਨੇ ਉਸੇ ਟਾਈਮ, ਮੈਨੂੰ ਲੱਗਦਾ ਵਿਦਨ 2 ਘੰਟੇ ਪੇਮੈਂਟ ਮੇਰੇ ਕੋਲ ਆ ਗਈ। ਉੱਥੇ ਤੱਕ ਪਤਾ ਵੀ ਨਹੀਂ ਹੁੰਦਾ, ਉੱਥੇ ਤੱਕ ਪਤਾ ਨਹੀਂ ਲੱਗਦਾ ਹੈਗਾ, ਮੋਸਟ ਆਫ ਦ ਟਾਈਮ ਇਹੀ ਹੁੰਦਾ। ਅਤੇ ਭਾਅ ਜੀ ਕਦੇ ਹੁਣ ਤੱਕ ਕਾਊਂਟ ਕਰਿਆ ਕਿ ਕਿੰਨੀਆਂ ਕੁ ਫਿਲਮਾਂ ਹੋ ਗਈਆਂ ਜੇ ਆਪਾਂ ਗੱਲ ਕਰੀਏ? ਕਿਉਂਕਿ ਜਿਹੜੀਆਂ ਆਪਾਂ ਮੇਨ ਮੇਨ ਫਿਲਮਾਂ ਦੇ ਨਾਮ ਲੈ ਲਈਏ ਉਹਦਾ ਟਿਪਸ ਦੇ ਉੱਤੇ ਆ, ਬਟ ਬਹੁਤ ਸਾਰੀਆਂ ਐਸੀਆਂ ਵੀ ਹੁੰਦੀਆਂ ਕਿ ਜਿਹੜੀਆਂ ਰਹਿ ਵੀ ਜਾਂਦੀਆਂ ਜਾਂ ਹੋਣ ਵਾਲੀਆਂ ਵੀ ਹੁੰਦੀਆਂ, ਹੈ ਨਾ? ਮੈਂ ਮੈਨੂੰ ਵੀ ਜ਼ਿਆਦਾ ਗਿਣਤੀ 'ਚ ਯਕੀਨ ਹੈ, ਪਰ ਮੋਟੀ ਮੋਟੀ ਵੀ ਜੇ ਗੱਲ ਕਰੀਏ ਤਾਂ 50 ਦੇ ਨੇੜੇ ਤਾਂ ਫਿਲਮਾਂ ਕਰ ਚੁੱਕਿਆ ਹੋ ਚੁੱਕੀਆਂ, ਹੈ ਨਾ ਜੀ? ਅਤੇ ਐਕਟਰ, ਮੈਂ ਜਿਵੇਂ ਪਹਿਲਾਂ ਵੀ ਇੰਟਰੋਡਕਸ਼ਨ ਦੇ ਵਿੱਚ ਵੀ ਗੱਲ ਕਹੀ ਹੈ, ਐਕਟਰਸ ਤਾਂ ਬਹੁਤ ਹੁੰਦੇ ਆ ਪਰ ਐਕਟਰ ਕੋਈ ਕੋਈ ਹੁੰਦਾ ਉਹਨਾਂ ਦੇ ਵਿੱਚ, ਅਤੇ ਉਹਨਾਂ ਦੇ ਵਿੱਚ ਭਾਅ ਜੀ ਤੁਹਾਡਾ ਨਾਮ, ਕਿਉਂਕਿ ਸਾਰਿਆਂ ਨੂੰ ਉਡੀਕ ਹੁੰਦੀ ਹੈ ਕਿ ਸੰਜੂ ਭਾਅ ਜੀ ਦਾ ਜਦੋਂ ਸੀਨ ਆਉਂਦਾ ਹੈ, ਕਿਉਂਕਿ ਐਕਟਰਸ ਘੱਟ ਹੁੰਦੇ ਆ, ਰੇਅਰ ਹੁੰਦੇ ਆ। ਨਹੀਂ ਨਹੀਂ, ਮੈਂ ਤੁਹਾਡੀ ਬਹੁਤ ਬਹੁਤ ਜਿਵੇਂ ਕਹਿੰਦੇ ਨੇ ਜ਼ਰਾ ਨਵਾਜ਼ੀ ਆ। ਮੈਂ ਵੀ ਕੋਸ਼ਿਸ਼ ਇਹ ਕਰਦਾ ਹੁੰਦਾ ਕਿ ਜੇ ਕੋਈ ਕਰੈਕਟਰ ਮੈਨੂੰ ਬਹੁਤ ਤੰਗ ਕਰ ਰਿਹਾ ਹੁੰਦਾ ਤਾਂ ਮੈਂ ਪਹਿਲਾਂ ਹੀ ਸਕ੍ਰਿਪਟ ਲੈ ਕੇ, ਮੈਂ ਐਕਚੁਲੀ ਆਪਣੇ ਡਾਇਰੈਕਟਰਸ ਨੂੰ ਬਹੁਤ ਤੰਗ ਕਰਦਾ ਹੁੰਦਾ ਫੋਨ 'ਤੇ, ਕਿਉਂਕਿ ਜੇ ਆਪਾਂ ਕਹਿੰਦੇ ਹਾਂ ਕਿ ਆਪਾਂ ਕਿਸੇ ਕੰਮ ਦੇ ਕੁਛ ਪੈਸੇ ਚਾਰਜ ਕਰਦੇ ਹਾਂ ਅਤੇ ਆਪਣਾ ਫਰਜ਼ ਬਣਦਾ ਹੈ ਕਿ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਵੈਦਰ ਆਮ ਏ ਕੈਪੇਬਲ ਆਫ ਦਿਸ ਕਰੈਕਟਰ ਔਰ ਨੋਟ। ਅਤੇ ਕਈ ਵਾਰ ਨਹੀਂ ਹਿਸਾਬ 'ਚ ਆਉਂਦਾ ਤਾਂ ਫਿਰ ਵਾਰੀ ਵਾਰੀ ਉਹਨਾਂ ਨੂੰ ਤੰਗ ਵੀ ਕਰੀਦਾ ਹੁੰਦਾ, ਪਰ ਇਹ ਜ਼ਰੂਰ ਹੈ ਮੈਨੂੰ ਚੰਗਾ ਲੱਗਦਾ ਕਿ ਮੇਰੇ ਡਾਇਰੈਕਟਰਸ ਦਾ, ਮੇਰੇ ਪ੍ਰੋਡਿਊਸਰ ਦਾ ਮੇਰੇ 'ਤੇ ਵਿਸ਼ਵਾਸ ਹੈ ਕਿ ਕਈ ਵਾਰੀ ਫਿਲਮ 'ਚ ਹਾਲਾਂਕਿ ਮੇਰੇ 2 ਕੀ ਰੋਲ ਹੁੰਦੇ ਨੇ ਪਰ 2 ਕਿ ਸੀਨ ਹੁੰਦੇ, ਪਰ ਮੈਨੂੰ ਸਪੈਸ਼ਲ ਉਸ ਵਾਸਤੇ ਬੁਲਾਇਆ ਜਾਂਦਾ ਹੈ ਕਿ ਜਿਵੇਂ ਕੋਈ ਉਰਦੂ ਲੈਂਗੁਏਜ ਹੈ ਜਾਂ ਸਪੈਸੀਫਿਕ ਕੋਈ ਇਹੋ ਜਿਹੀ ਲੈਂਗੁਏਜ ਹੈ ਜਿਹੜੀ ਹਰਿਆਣਵੀ ਹੈ ਜਾਂ ਕੋਈ ਟੱਚ ਹੈ ਜੇ ਉਹਦੇ ਵਿੱਚ, ਹੈ ਨਾ, ਤਾਂ ਮੈਨੂੰ ਚੰਗਾ ਲੱਗਦਾ ਕਿ ਮੈਨੂੰ ਉਸ ਵਾਸਤੇ ਮੈਨੂੰ ਬਹੁਤ ਬੁਲਾਇਆ ਜਾਂਦਾ ਹੈ ਕਿ ਜੇ ਕੋਈ ਭਾਸ਼ਾ ਦੀ ਕੋਈ ਜੀ। ਅਤੇ ਭਾਅ ਜੀ ਜੇ ਆਪਾਂ ਗੱਲ ਕਰੀਏ ਹੁਣ ਲੇਟੈਸਟ ਜੋ ਹੈ ਨਾ ਚਮਕ ਸੀਰੀਜ਼ ਰਿਲੀਜ਼ ਹੋਈ ਸੋਨੀ ਲੀਵ ਦੇ ਉੱਪਰ, ਹੈ ਨਾ, ਅੱਛਾ ਰਿਸਪੋਂਸ ਮਿਲ ਰਿਹਾ, ਆਡੀਅੰਸ ਦਾ ਚੰਗਾ ਪਿਆਰ ਮਿਲ ਰਿਹਾ, ਹੈ ਨਾ? ਅਤੇ ਬਾਲੀਵੁੱਡ ਔਰ ਜਿਹੜਾ ਬਾਲੀਵੁੱਡ ਦਾ ਪ੍ਰੋਫੈਸ਼ਨਲਿਜ਼ਮ ਦਾ ਕਿੰਨਾ ਕੁ ਫਰਕ ਦੇਖਦੇ ਹੋ? ਦੇਖੋ ਗੱਲ ਉਨੀ ਹੈ ਜਿਵੇਂ ਕਹਿੰਦੇ ਨਾ ਕਿ ਇੱਕ ਬੱਚਾ ਵੱਡਾ ਹੋ ਗਿਆ, ਹੈ ਨਾ, ਉਹ ਹੁਣ ਮਤਲਬ ਪੈਰਾਂ 'ਤੇ ਖੜਾ ਹੈ। ਇੱਕ ਬੱਚਾ ਜੇ ਹੌਲੀ ਹੌਲੀ ਜਵਾਨ ਹੋ ਰਿਹਾ, ਹੈ ਨਾ, ਸਾਡੀਆਂ ਫਿਲਮਾਂ ਅਜੇ ਉਸ ਲੈਵਲ 'ਤੇ ਨੇ ਕਿ ਵੀ ਆਰ ਜਸਟ ਕਮਿੰਗ ਅਪ, ਹੈ ਨਾ, ਹੋਰ ਜਿਹਨੂੰ ਕਹਿੰਦੇ ਨੇ ਹੋਰ ਜਵਾਨ ਹੋ ਰਹੇ ਹਾਂ ਆਪਾਂ, ਪ੍ਰਫੁੱਲਿਤ ਹੋ ਰਹੇ ਹਾਂ, ਹੈ ਨਾ।
ਬਹੁਤ ਸਾਰੀਆਂ ਫਰਕ ਸਿਰਫ ਇਹੀ ਨੇ ਕਿ ਸਪਸ਼ਟਵਾਦੀਤਾ ਦਾ ਸ਼ਾਇਦ ਫਰਕ ਹੈ, ਕਲੀਅਰ ਬੈਂਡ ਦਾ ਫਰਕ ਹੈ। ਸਾਡੇ ਮੈਂ ਤਾਂ ਦੱਸਿਆ ਕਿ ਉਹ ਥੱਲੜੇ ਲੈਵਲ 'ਤੇ ਕੁਛ ਪ੍ਰੋਬਲਮਸ ਹੋ ਸਕਦੀਆਂ ਨੇ, ਪਰ ਜਿਹਨੂੰ ਕਹਿੰਦੇ ਨੇ ਆਪਣਾ ਸਿਨੇਮਾ ਪ੍ਰਫੁੱਲਿਤ ਹੋ ਰਿਹਾ ਅਤੇ ਵਾਕਈ ਫਿਲਮਾਂ ਦੇ ਕੰਟੈਂਟ ਤੋਂ ਲੈ ਕੇ ਫਿਲਮਾਂ ਦੇ ਬਣਨ ਤੱਕ ਲੈ ਕੇ ਹੈ ਨਾ, ਹੁਣ ਅਸੀਂ ਆਪਾਂ ਫਿਲਮਾਂ ਦੇਖ ਰਹੇ ਹਾਂ ਆਪਣੀਆਂ ਕਿ ਉਸ ਲੈਵਲ 'ਤੇ ਫਿਲਮਾਂ ਬਣਨ ਲੱਗ ਗਈਆਂ ਸਾਡੀਆਂ, ਅਲੱਗ ਅਲੱਗ ਤਜਰਬੇ ਹੋਣ ਲੱਗ ਗਏ ਬੇਸਿਕਲੀ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਪੰਜਾਬੀ ਫਿਲਮਾਂ ਇੱਕ ਰੀਜਨਲ ਇੰਡਸਟਰੀ ਤਾਂ ਹੈ ਹੀ ਹੈ, ਪੰਜਾਬੀ ਫਿਲਮਾਂ ਚੰਗੀਆਂ ਚੰਗੀਆਂ ਫਿਲਮਾਂ ਦਾ ਮੁਕਾਬਲਾ ਕਰਨਗੀਆਂ ਕਿਉਂਕਿ ਜ਼ਿਆਦਾ ਬਜਟ ਇਨਵੈਸਟ ਹੋ ਰਹੇ ਨੇ, ਵੀ ਐਫ ਐਕਸ ਦਾ ਯੂਜ਼ ਹੋ ਰਿਹਾ ਅਤੇ ਫਿਲਮ ਮਤਲਬ ਪੰਜਾਬੀ ਫਿਲਮਾਂ ਵੀ ਉਸ ਲੈਵਲ 'ਤੇ ਪਹੁੰਚ ਰਹੀਆਂ। ਅਤੇ ਚਮਕ ਦਾ ਪਾਰਟ ਕਿਵੇਂ ਬਣੇ, ਆਪਣੇ ਰੋਲ ਬਾਰੇ ਥੋੜ੍ਹਾ ਦੱਸ। ਚਮਕ ਤਾਂ ਮੈਂ ਹਾਂ ਰੋਹਿਤ ਜੁਗਰਾਜ ਜਿਹੜੇ ਡਾਇਰੈਕਟਰ ਨੇ, ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਰੋਹਿਤ ਜੁਗਰਾਜ ਜੀ ਮੈਨੂੰ ਆਪਣਾ ਫੇਵਰੇਟ ਐਕਟਰ ਦੱਸਦੇ ਨੇ ਜੀ। ਹਾਂ ਉਹ ਮਤਲਬ ਉਹਨਾਂ ਦੀ ਪਿੱਠ ਸੁਣਦੀ ਹੈ। ਅਸੀਂ ਸਰਦਾਰ ਜੀ ਪਹਿਲੀ ਵਾਰੀ ਕੰਮ ਕੀਤਾ ਸੀਗਾ, ਫਿਰ ਉਸ ਤੋਂ ਬਾਅਦ ਸਰਦਾਰ ਜੀ 2, ਫਿਰ ਅਰਜੁਨ ਪਟਿਆਲਾ ਕੀਤੀ ਅਸੀਂ, ਮਤਲਬ ਮੈਂ ਜੱਟ ਜੇਮਸ ਬੌਂਡ ਵੀ ਮੇਰਾ ਜੱਟ ਜੇਮਸ ਬੌਂਡ ਐਕਚੁਅਲੀ ਆ ਚੁੱਕੀ ਸੀ, ਉਸ ਤੋਂ ਪਹਿਲਾਂ ਮੈਂ ਮਿਲਿਆ ਨਹੀਂ ਸੀ ਉਹਨਾਂ ਨੂੰ, ਪਰ ਜਦੋਂ ਤੋਂ ਮਿਲੇ ਸਾਡਾ ਕਲਿੱਕ ਹੋ ਗਿਆ ਜੀ। ਹਾਂ ਜੀ। ਅਤੇ ਇਹਦੇ ਵਿੱਚ ਇੱਕ ਕਰੈਕਟਰ ਸੀਗਾ, ਸ਼ਾਇਦ ਕੋਈ ਹੋਰ ਕਿਰਦਾਰ ਜਿਹੜਾ ਬੰਬੇ ਦਾ ਸ਼ਾਇਦ ਕੋਈ ਐਕਟਰ ਉਹਨੂੰ ਪਲੇ ਕਰ ਰਿਹਾ ਸੀਗਾ, ਬਟ ਹੀ ਵਾਸ ਨੋਟ ਕਨਵਿੰਸਡ ਆਈ ਥਿੰਕ, ਹੈ ਨਾ। ਫਿਰ ਜਦੋਂ ਪੰਜਾਬ ਆਏ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਸੋਲੰਕੀ ਨੂੰ ਬੁਲਾਓ, ਅਤੇ ਉਹ ਕਹਿੰਦੇ ਮੇਰਾ ਲੱਕੀ ਐਕਟਰ ਵੀ, ਲੱਕੀ ਚਾਰਮ ਵੀ ਹੈ ਤੂੰ ਅਤੇ ਮੇਰਾ ਫੇਵਰੇਟ ਐਕਟਰ ਵੀ। ਅਤੇ ਉਹ ਬੜਾ ਵਧੀਆ ਕਰੈਕਟਰ ਹੈ ਜੀ, ਸਪੈਸ਼ਲ ਗੈਟਅਪ ਦਿੱਤਾ ਗਿਆ ਮੈਨੂੰ ਉਹਦੇ ਵਿੱਚ, ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਗੈਟਅਪ ਨਾਲ ਵੀ ਐਕਸਪੈਰੀਮੈਂਟ ਹੋਇਆ। ਅਤੇ ਮੈਨੂੰ ਨਿਭਾ ਕੇ ਵੀ ਉਹ ਕਰੈਕਟਰ ਬਹੁਤ ਮਜ਼ਾ ਆਇਆ, ਇੱਕ ਕੌਪ ਦਾ ਕਰੈਕਟਰ, ਬੜਾ ਹੀ ਜਿਹਨੂੰ ਕਹਿੰਦੇ ਨੇ ਕੰਪਲੀਕੇਟਡ ਜਿਹਾ ਕਰੈਕਟਰ। ਕਿਆ ਬਾਤ ਹੈ, ਵੈਸੇ ਸਵਾਦ ਵੀ ਇਹੋ ਜਿਹੇ ਕਰੈਕਟਰ ਕਰਨ ਦਾ ਆਉਂਦਾ ਹੈ ਨਾ, ਕਿ ਜਿਹਦੇ ਵਿੱਚ ਥੋੜ੍ਹੇ ਕ੍ਰੀਏਟੀਵਿਟੀ ਦਿਖਾਉਣੀ ਪਵੇ ਔਰ ਖੁਦ ਵੀ ਆਪ ਨੂੰ ਹੋਵੇ ਕਿ ਆਹ ਚੀਜ਼ ਹੁਣ ਅਲੱਗ ਜੀ ਹੈਗੀ, ਆਪਾਂ ਇਸ ਤਰੀਕੇ ਨਾਲ ਕਰਨੀ ਆ। ਹਾਂ ਬਿਲਕੁਲ, ਨਾਲੇ ਜਿਹੜਾ ਹੁੰਦਾ ਨਾ ਕਿ ਐਕਟਿੰਗ ਕਰਨਾ, ਫਿਰ ਜਿੱਥੇ ਪਹਿਲੀ ਸ਼ਰਤ ਇਹ ਹੋਵੇ ਕਿ ਐਕਟਿੰਗ ਨਹੀਂ ਕਰਨੀ, ਹੁਣ ਸਾਡੇ ਤਾਂ ਕਹਿੰਦੇ ਰਗ ਰਗ 'ਚ ਭਰੀ ਹੋਈ ਐਕਟਿੰਗ, ਬਿਲਕੁਲ। ਅਤੇ ਉਹ ਮਤਲਬ ਉਹ ਵੀ ਚੈਲੇਂਜ ਬੜਾ ਵਧੀਆ ਹੁੰਦਾ ਕਿ ਤੁਸੀਂ ਐਕਟਿੰਗ ਠੀਕ ਠੀਕ ਹੀ ਕਰਨੀ ਹੈ, ਵਾਲਾ ਤੰਗ ਹੋਣ ਦੀ ਲੋੜ ਨਹੀਂ। ਅਤੇ ਉੱਥੇ ਵੀ ਬੜਾ ਐਂ ਜਿਹੀ ਨਵਾਂ ਚੈਲੇਂਜ ਸੀਗਾ, ਅਤੇ ਬਹੁਤ ਜ਼ਿਆਦਾਤਰ ਜਿਹਨੂੰ ਕਹਿੰਦੇ ਨੇ ਬਹੁਤ ਸਹਿਜ ਰਹਿ ਕੇ ਐਕਟਿੰਗ ਕਰਨ ਉਹ ਕਰਾਉਂਦੇ ਨੇ। ਹਾਂਜੀ। ਅਤੇ ਭਾਈ ਜੇ ਆਪਾਂ ਗੱਲ ਕਰੀਏ ਕਿ ਪਰਿਵਾਰ ਦੀ, ਪਰਿਵਾਰ ਸੈਟਿਸਫਾਈਡ ਹੈ ਹੁਣ ਤਾਂ ਕਿ ਪਹਿਲਾਂ ਜਿਵੇਂ ਨਹੀਂ ਸੈਟਿਸਫਾਈਡ ਸੀਗਾ, ਹੈ ਨਾ, ਜਿਸ ਲਾਈਨ ਦੇ ਵਿੱਚ ਹੁਣ ਤਾਂ ਸੈਟਿਸਫਾਈਡ ਨੇ ਕਿਉਂਕਿ ਹੁਣ ਕੰਮ ਵੀ ਆਪਣੇ ਤਰੀਕੇ ਦੇ ਨਾਲ ਮਿਲ ਰਿਹਾ ਔਰ ਮਤਲਬ ਕਿ ਚੱਲ ਵੀ ਜ਼ਿੰਦਗੀ ਉਸੇ ਤਰੀਕੇ ਨਾਲ ਰਹੀ ਹੈ ਜਿਸ ਤਰ੍ਹਾਂ ਸੋਚੀ ਸੀ। ਬਿਲਕੁਲ ਬਿਲਕੁਲ ਬਿਲਕੁਲ, ਪਰਿਵਾਰ ਨੇ ਤੁਹਾਨੂੰ ਜਿਵੇਂ ਮੈਂ ਦੱਸਿਆ, ਬਹੁਤ ਮੇਰਾ ਪਰਿਵਾਰ ਬਹੁਤ ਸਪੋਰਟਿਵ ਰਿਹਾ ਸ਼ੁਰੂ ਤੋਂ। ਮੇਰੀ ਵਾਈਫ, ਹਾਲਾਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਮੇਰੀ ਵਾਈਫ ਨੇ ਸ਼ਾਇਦ ਮੇਰੀ ਇੱਕ ਅੱਧੀ ਫਿਲਮ ਦੇਖੀ ਹੋਣੀ। ਅੱਛਾ। ਅਤੇ ਟੀ ਵੀ 'ਤੇ ਪਿਆ ਹੁੰਦੀ, ਉਹ ਦੇਖਦੀ ਨਹੀਂ ਉਹ, ਮੈਂ ਤਾਂ ਕਹਿੰਦੇ ਦੇਖਦੀ ਰਹਿੰਦੇ ਇਹਨਾਂ ਨੂੰ, ਹੈ ਨਾ। ਪਰ ਜਿਹੜੀ ਪੇਸ਼ੈਂਸ ਆ ਉਸ ਔਰਤ ਦੀ, ਮੈਂ ਹੈਟਸ ਆਫ ਟੂ ਹਰ, ਲਾਈਕ ਇਹਦੀ ਵੀ ਮੇਰੀ ਘਰ ਵਾਲੀ, ਮੈਂ ਇਸ ਕਰਕੇ ਉਹਦੀ ਮਤਲਬ ਤਾਰੀਫ ਕਰ ਰਿਹਾ। ਮਤਲਬ ਸ਼ੁਰੂ ਤੋਂ ਬਹੁਤ ਅੰਡਰਸਟੈਂਡਿੰਗ ਆ ਉਹ, ਜਿਹਨੂੰ ਕਹਿੰਦੇ ਨੇ ਕਿ ਪਹਿਲਾਂ ਰਿਸੋਰਸਿਸ ਘੱਟ ਸੀਗੇ ਤਾਂ ਵੀ ਖੁਸ਼ ਸੀਗੇ ਉਹ, ਹੁਣ ਥੋੜ੍ਹਾ ਜਿਹਾ ਚਲੋ ਠੀਕ ਹੈ, ਸੌਖੇ ਹੋ ਗਏ, ਹੈ ਨਾ, ਅਜੇ ਵੀ ਉਹ ਖੁਸ਼ ਹੈ। ਅਤੇ ਉਸ ਪਾਸੇ ਮੈਨੂੰ ਕਦੇ ਕੋਈ ਤੰਗੀ ਨਹੀਂ ਹੈ। ਬੇਸਿਕਲੀ ਇਹ ਚੀਜ਼ ਹੁੰਦੀ ਹੈ ਭਾਜੀ, ਤੁਹਾਡੀ ਜਿਹੜੀ ਹਸਬੈਂਡ ਵਾਈਫ ਦਾ ਬੌਂਡ ਹੁੰਦਾ ਨਾ, ਬੇਸਿਕਲੀ ਇਹ ਚੀਜ਼ਾਂ ਤੁਹਾਨੂੰ ਜੱਜ ਵੀ ਕਰਾਉਂਦਾ ਹੈ ਨਾ ਕਿ ਤੁਸੀਂ ਇੱਕ ਦੂਜੇ ਲਈ ਕਿੰਨੇ ਕੁ ਜ਼ਿਆਦਾ ਪਰਫੈਕਟ ਹੈਗੇ ਹੋ, ਕੰਪੈਟੀਬਲ ਹੈਗੇ ਹੋ, ਇਹ ਚੀਜ਼ਾਂ ਬਹੁਤ ਜ਼ਿੰਦਗੀ ਸਿਖਾਉਂਦੀਆਂ। ਹੁਣ ਤੁਸੀਂ ਇਹ, ਹਾਲਾਂਕਿ ਮੇਰੇ ਮੈਰਿਜ ਹੋਈ ਸੀ ਮੇਰੀ 99 'ਚ ਜਨਵਰੀ 'ਚ, ਅਤੇ ਅੱਜ ਮਤਲਬ 2024 ਆ ਗਿਆ ਜੀ, ਇਹਨਾਂ 25 ਸਾਲਾਂ 'ਚ ਸਾਡੀ ਕਦੇ ਲੜਾਈ ਵੀ ਨਹੀਂ ਹੋਈ, ਜਿਹਨੂੰ ਕਹਿੰਦੇ ਸਵਾਦ ਵਾਲੀ ਲੜਾਈ। ਅੱਛਾ ਜੀ। ਹਾਂ, ਉਹ ਮਾੜਾ ਮੋਟਾ ਲੜਨ ਜੇ ਲੱਗਦੀ ਹੈ, ਮੈਂ ਕੋਈ ਗੱਲ ਜੀ ਕਰ ਦਿੰਦਾ, ਉਹ ਫਿਰ ਹੱਸ ਪੈਂਦੀ ਹੈ, ਸਾਡੀ ਲੜਾਈ ਖਤਮ ਹੋ ਜਾਂਦੀ ਹੈ, ਜਿਹਨੂੰ ਕਹਿੰਦੇ ਨਾ ਵੀ ਤਕੜੀ ਕਿਸਮ ਦੀ ਕਦੇ ਲੜਾਈ ਵੀ ਨਹੀਂ ਹੋਈ। ਅਤੇ ਭਾਈ ਬੋਲੀਵੁੱਡ ਦੇ ਵਿੱਚ ਜੇ ਆਪਾਂ ਗੱਲ ਕਰੀਏ, ਪੋਲੀਟਿਕਸ ਕਿੰਨੀ ਕੁ ਹੈ ਦੇਖਦੇ ਹੋ ਕਿ ਜਿਵੇਂ ਐਕਟਰਸ ਦੇ ਵਿਚਕਾਰ ਜੇ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਐਕਟਰਸ ਦੀ ਸ਼ਿਕਾਇਤ ਹੁੰਦੀ ਹੈ ਨਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਪੋਲੀਟਿਕਸ ਬਹੁਤ ਹੈ, ਇੱਕ ਦੂਜੇ ਦਾ ਕਰੈਕਟਰ ਮਤਲਬ ਕਿ ਪਿੱਛੇ ਕਰਨ ਦੀ ਜਾਂ ਉਹਨੂੰ ਚਾਂਸ ਦੇਣਾ, ਉਹਨੂੰ ਨਹੀਂ ਦੇਣਾ ਚਾਂਸ, ਇਹ ਹੈਗੇ ਹੀ ਦੇਖਦੇ ਹੋ? ਇਹ ਸਤੀ ਭਾਈ, ਇਹ ਮੈਨੂੰ ਐਕਚੁਅਲੀ ਕਦੇ ਮਹਿਸੂਸ ਤਾਂ ਨਹੀਂ ਮੈਂ ਕੀਤਾ, ਕਿਉਂਕਿ ਮੈਨੂੰ ਕਰਨ ਦਾ ਮੌਕਾ ਹੀ ਨਹੀਂ ਮਿਲਿਆ, ਕਿਉਂਕਿ ਮੈਂ ਸ਼ਾਇਦ ਉਸ ਲੈਵਲ 'ਤੇ, ਮੈਨੂੰ ਤਾਂ ਜਦੋਂ ਫੋਨ ਆਉਂਦਾ ਮੈਂ ਫਿਲਮ ਕਰਨ ਚਲਾ ਜਾਂਦਾ, ਹੈ ਨਾ, ਅਤੇ ਮੈਨੂੰ ਇਹ ਨਹੀਂ ਹੁੰਦਾ ਕਿ ਮੇਰੀ ਪਹਿਲਾਂ ਮੇਰੀ ਕੋਈ ਰੋਲ ਹੋਰ ਕਰ ਰਿਹਾ ਸੀਗਾ ਜਾਂ ਰੋਲ ਕਟਵਾ ਦਿੰਦੇ ਆ, ਕਿਉਂਕਿ ਕਈ ਵਾਰ ਹੁੰਦਾ ਇਹਨਾਂ ਵੇ ਇਨਸਿਕਿਉਰਿਟੀ ਹੈ ਸ਼ਾਇਦ, ਇਹ ਐਕਟਰਾਂ ਦੀ ਇਨਸਿਕਿਉਰਿਟੀ ਹੈ ਜਿਹੜੀ ਇਹ ਕਹਿ ਦਿੰਦੇ ਨੇ ਕਿ ਪੋਲੀਟਿਕਸ ਹੈ। ਹੁਣ ਦੇਖੋ, ਪਹਿਲਾਂ ਇਹ ਗੱਲ ਬਹੁਤ ਹੁੰਦੀ ਸੀ ਕਿ ਗਰੁੱਪਿਜ਼ਮ ਬਹੁਤ ਹੈ,
ਸਾਡੀ ਫਿਲਮ ਇੰਡਸਟਰੀ ਬਿਲਕੁਲ ਗਰੁੱਪ ਵਜ਼ਨ ਵੀ ਮੈਂ ਤੁਹਾਨੂੰ ਇੱਕ ਵਧੀਆ ਐਗਜ਼ਾਮਪਲ ਦੇਣਾ ਸਤਿ ਭਾਈ ਕਿ ਤੁਸੀਂ ਜੇ ਫਿਲਮ ਬਣਾਓਗੇ ਤੁਸੀਂ ਕਿੰਨਾ ਬੰਦੇ ਨਾਲ ਕੰਮ ਕਰੋਗੇ ਜਿਹੜੇ ਤਕਰੀਬਨ ਪਹਿਲਾ ਬੰਦਾ ਇਹ ਦੇਖਦਾ ਹੁੰਦਾ ਕਿ ਜਿਹੜੇ ਜਿਨ੍ਹਾਂ ਨਾਲ ਮੈਂ ਕੰਪੈਟੀਬਲ ਵੀ ਹੈਗਾ ਤੇ ਜਿਨ੍ਹਾਂ ਨਾਲ ਬੌਂਡ ਅੱਛਾ ਹੈਗਾ ਹੈ ਨਾ ਉਹਨਾਂ ਦਾ ਤਾਂ ਕਿ ਬੰਦਾ ਕਹਿੰਦਾ ਸੈੱਟ ਤੇ ਬੜਾ ਖੁਸ਼ਗਵਾਰ ਮਾਹੌਲ ਬਣਿਆ ਰਹਿੰਦਾ ਹੁਣ ਸਾਡੇ ਵਾਸਤੇ ਤਾਂ ਉਹ ਐਟਮੋਸਫੇਅਰ ਦੀ ਗੱਲ ਹੈ ਸਾਡੀ ਬੌਂਡਿੰਗ ਦੀ ਗੱਲ ਹੈ ਜਿਨ੍ਹਾਂ ਨਾਲ ਅਸੀਂ ਖੁੱਲ੍ਹ ਕੇ ਆਪਣੀ ਗੱਲ ਕਰ ਸਕਦੇ ਹਾਂ ਕੋਈ ਐਕਟਰ ਹੁੰਦੇ ਨੇ ਜਿਹਨੂੰ ਡਾਇਰੈਕਟਰ ਖੁੱਲ੍ਹ ਕੇ ਸਮਝਾ ਵੀ ਸਕਦਾ ਅਤੇ ਉਹਨੂੰ ਪਤਾ ਹੈ ਕਿ ਉਹਦਾ ਸਮਝ ਵੀ ਜਾਣਾ ਉਹਨੇ ਹੈ ਨਾ ਹੁਣ ਇਸ ਗੱਲ ਨੂੰ ਮੈਂ ਜਿਹਨੂੰ ਕੋਈ ਫਿਲਮ 'ਚ ਰੋਲ ਨਹੀਂ ਮਿਲਿਆ ਜੇ ਮੈਂ ਕਹਾਂ ਇਹਦਾ ਗਰੁੱਪ 'ਚ ਇਹਨਾਂ ਦਾ ਹੈ ਨਾ ਬੇਸਿਕਲੀ ਉਹ ਕੀ ਹੈ ਕਿ ਜਿਹਨਾਂ ਨਾਲ ਤੁਸੀਂ ਕੰਫਰਟੇਬਲੀ ਕੰਮ ਕਰ ਸਕਦੇ ਹੋ ਬਾਕੀ ਜਿੱਥੇ ਤੱਕ ਪੋਲੀਟਿਕਸ ਦੀ ਗੱਲ ਹੈ ਮੈਨੂੰ ਟੱਚ ਵੋਟਿੰਗ ਮੈਂ ਕਹਾਂਗਾ ਤਾਂ ਮੈਨੂੰ ਇਹ ਲੱਗੂਗਾ ਕਿ ਮੈਂ ਸ਼ਾਇਦ ਫਿਰ ਝੂਠੀ ਗੱਲ ਕਰ ਰਿਹਾ ਕਿਉਂਕਿ ਮੈਨੂੰ ਅਜੇ ਤੱਕ ਕਦੇ ਵੀ ਨਹੀਂ ਲੱਗਿਆ ਕਿ ਮੈਨੂੰ ਕਦੇ ਪੋਲੀਟਿਕਸ ਦਾ ਸ਼ਿਕਾਰ ਹੋਣਾ ਪਿਆ ਕਦੇ ਵੀ ਨਹੀਂ ਸਹੀ ਹੈ ਬਿਲਕੁਲ ਇੱਦਾਂ ਹੋਣਾ ਵੀ ਚਾਹੀਦਾ ਵੈਸੇ ਇਸ ਚੀਜ਼ ਦਾ ਫਾਇਦਾ ਵੀ ਇੱਕ ਪਾਸੇ ਨੂੰ ਦੇਖਿਆ ਜਾਵੇ ਤਾਂ ਨੁਕਸਾਨ ਵੀ ਹੈਗਾ ਇੱਕ ਪਾਸੇ ਨੂੰ ਫਾਇਦਾ ਵੀ ਹੈਗਾ ਨੁਕਸਾਨ ਇਹ ਕਿ ਸ਼ਾਇਦ ਨਵਿਆਂ ਨੂੰ ਚਾਂਸ ਘੱਟ ਮਿਲਦਾ ਇਸ ਚੱਕਰ ਦੇ ਵਿੱਚ ਫਾਇਦਾ ਇਹ ਹੈ ਕਿ ਜਿਹੜੀ ਇੱਕ ਫਿਲਮ ਹੁੰਦੀ ਹੈ ਡਾਇਰੈਕਟਰ ਨੇ ਸੋਚ ਰੱਖ ਕੇ ਬਣਾਈ ਹੁੰਦੀ ਹੈ ਸ਼ਾਇਦ ਉਹ ਫਿਰ ਆਪਣਾ ਕੰਮ ਉਸ ਤਰੀਕੇ ਨਾਲ ਕਢਵਾ ਲੈਂਦਾ ਉਹਨਾਂ ਐਕਟਰ ਨਹੀਂ ਉਹਦੇ ਵਿੱਚ ਕੀ ਹੁੰਦਾ ਭਾਅ ਜੀ ਮੇਰਾ ਵੀ ਇਹ ਮੰਨਣਾ ਕਿ ਦੇਖੋ ਹਰ ਜਿਹੜਾ ਵਿਸ਼ਾ ਫਿਲਮ ਦਾ ਜਿਹੜਾ ਕੰਟੈਂਟ ਹੈ ਉਹ ਕਈ ਵਾਰ ਕਰੈਕਟਰ ਦੀ ਡਿਮਾਂਡ ਵੀ ਕਰਦਾ ਹੁੰਦਾ ਮੈਂ ਨਹੀਂ ਕਹਿੰਦਾ ਕਿ ਨਵੇਂ ਕਲਾਕਾਰ ਪਿੱਛੇ ਰਹਿ ਜਾਂਦੇ ਨੇ ਹਾਂ ਇਨ ਦਾ ਵੇ ਕੀ ਹੁੰਦਾ ਕਈ ਵਾਰ ਕੀ ਹੁੰਦਾ ਕਿ ਆਪਾਂ ਮੈਂ ਕੁਛ ਫਿਲਮਾਂ ਇਹੋ ਜਿਹੀ ਕੀਤੀਆਂ ਨੇ ਕਿ ਜਿਹਦੇ ਵਿੱਚ ਇਹੋ ਜਿਹਾ ਕਲਾਕਾਰ ਉਹਨਾਂ ਨੇ ਲਿਆ ਕਿ ਜਿਹੜਾ 2-3 ਸਾਲ ਤੋਂ ਆਪਣੇ ਅਦਾਰੇ 'ਚ ਨਹੀਂ ਸੀਗਾ ਪਰ ਕਿਉਂਕਿ ਕਿਰਦਾਰ ਦੀ ਇਹੋ ਜਿਹੀ ਮੰਗ ਸੀਗੀ ਉਹਨੂੰ ਲਿਆ ਗਿਆ ਹੁਣ ਜਿਹੜੀਆਂ ਫਿਲਮਾਂ ਬਣ ਰਹੀਆਂ ਭਾਅ ਜੀ ਪਹਿਲਾਂ ਜਿਵੇਂ ਕਹਿੰਦੇ ਨੇ ਜਦੋਂ ਫਾਰਮੂਲਾ ਫਿਲਮਾਂ ਬਣਦੀਆਂ ਨੇ ਤਾਂ ਫਾਰਮੂਲਾ ਹੀ ਐਕਟਰ ਹੁੰਦੇ ਨੇ ਪਰ ਜਦੋਂ ਵਿਸ਼ੇ ਨਵੇਂ ਹੋਣ ਲੱਗ ਜਾਂਦੇ ਨੇ ਜਦੋਂ ਵਿਸ਼ੇ ਚੈਲੇਂਜਿੰਗ ਹੋਣ ਲੱਗ ਜਾਂਦੇ ਨੇ ਵਿਸ਼ੇ ਡਿਮਾਂਡ ਕਰਦੇ ਨੇ ਐਕਟਰਾਂ ਦੀ ਫਿਰ ਉਹਨਾਂ ਨੂੰ ਐਕਟਰਾਂ ਨੂੰ ਕੰਮ ਮਿਲਦਾ ਜਿਹੜੇ ਕਿ ਕੰਪੈਟੀਬਲ ਵੀ ਹੈਗੇ ਪਲੱਸ ਉਹ ਕਿਤੇ ਇੱਧਰ ਉੱਧਰ ਹੈਗੇ ਅਜੇ ਉਹਨਾਂ ਨੂੰ ਕੰਮ ਜ਼ਰੂਰ ਮਿਲੂਗਾ ਜੀ ਕਿਉਂਕਿ ਮੇਰਾ ਐਗਜ਼ਾਮਪਲ ਬਹੁਤ ਵੱਡਾ ਹੈ ਮੇਰੀ ਜਿਹਨੂੰ ਕਹਿੰਦੇ ਨੇ ਬਹੁਤ ਵਧੀਆ ਪੀ ਆਰ ਨਹੀਂ ਹੈਗੀ ਮੈਂ ਮੋਹਾਲੀ ਨਹੀਂ ਰਹਿੰਦਾ ਮੈਂ ਰਾਜਪੁਰੇ ਰਹਿੰਦਾ ਇਹ ਜਿਹੜਾ 30 ਕਿਲੋਮੀਟਰ ਹੈ ਇਹਦੇ ਨਾਲ ਹੀ ਬਹੁਤ ਕੁਛ ਚੇਂਜ ਹੋ ਜਾਂਦਾ ਤੇ ਔਖ ਨਹੀਂ ਆਉਂਦੀ ਫਿਰ ਫਿਲਮਾਂ ਦੇ ਵਿੱਚ ਪਤਾ ਨਹੀਂ ਮਿਲਣ ਦੇ ਵਿੱਚ ਮੈਂ ਤਾਂ ਉਹੀ ਕਹਿੰਦਾ ਸਭ ਸਹੀ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਹੈ ਵਾਹਿਗੁਰੂ ਦੀ ਕਿਰਪਾ ਹੈ ਵੀ ਸਾਰਾ ਕੁਛ ਠੀਕ ਚੱਲੀ ਜਾਂਦਾ ਮੈਨੂੰ ਮਤਲਬ ਐਂ ਹੁੰਦਾ ਕਿ ਇੱਕ ਵੇਲੇ ਮੈਂ ਫਿਲਮ ਕਰ ਰਿਹਾ ਅਤੇ ਮਸਾਂ ਹੀ ਕੋਈ ਮਤਲਬ 10-15 ਦਿਨ ਦਾ ਕਦੇ ਟਾਈਮ ਨਿਕਲ ਗਿਆ ਹੋਊਗਾ 15-20 ਦਿਨ ਦਾ ਵੀ ਕਦੇ ਫਿਲਮ ਨਹੀਂ ਮਿਲੀ ਵਿੱਚ ਵਿੱਚ ਬ੍ਰੇਕ ਆ ਗਈ ਜਿਹੜੀ ਕਹਿੰਦੇ ਹਾਂ ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਕੰਮ ਮਿਲਦਾ ਰਹਿੰਦਾ ਅਤੇ ਇਸ ਕਰਕੇ ਸ਼ਾਇਦ ਮੈਂ ਉਸ ਗੱਲ ਨੂੰ ਮਹਿਸੂਸ ਵੀ ਨਹੀਂ ਕਰ ਪਾ ਰਿਹਾ ਕਿਉਂਕਿ ਹਰ ਕਰੈਕਟਰ ਐਕਟਰ ਦਾ ਜਿਹੜਾ ਦੁਕਾਨ ਤਾਂ ਹਰ ਬੰਦੇ ਦਾ ਦੁਕਾਨ ਤਾਂ ਉਹ ਖੁਦ ਜ਼ਿਆਦਾ ਵਧੀਆ ਜਾਣਦਾ ਅਤੇ ਬਾਈ ਜੇ ਆਪਾਂ ਬਾਕੀ ਐਕਟਰਸ ਦੀ ਗੱਲ ਕਰੀਏ ਜਿਹੜੇ ਹੁਣ ਤੁਹਾਡੇ ਕੋ ਐਕਟਰਸ ਵੀ ਕਹਿ ਲਈਏ ਫਿਲਮਾਂ ਦੇ ਵਿੱਚ ਜਿਨ੍ਹਾਂ ਦੇ ਇਸ ਟਾਈਮ ਪੂਰਾ ਨਾਮ ਵੀ ਹੈਗਾ ਤੁਸੀਂ ਬਾਈ ਗਿੱਪੀ ਗਰੇਵਾਲ ਨਾਲ ਵੀ ਕੰਮ ਕੀਤਾ ਹੈ ਨਾ ਦਿਲਜੀਤ ਦੋਸਾਂਝ ਨਾਲ ਵੀ ਕੰਮ ਕੀਤਾ ਉਸ ਤੋਂ ਬਾਅਦ ਮਰਹੂਮ ਸਿੱਧੂ ਮੂਸੇਵਾਲੇ ਦੇ ਨਾਲ ਵੀ ਕੰਮ ਕੀਤਾ ਅਤੇ ਮਰਹੂਮ ਦੀਪ ਸਿੱਧੂ ਦੇ ਨਾਲ ਵੀ ਕੰਮ ਕੀਤਾ ਜਾਂ ਹੋਰ ਜਿੰਨੇ ਵੀ ਐਕਟਰਸ ਦੀ ਗੱਲ ਕਰ ਲਈਏ ਅੱਜ ਕੱਲ੍ਹ 6 Seas ਕਰ ਰਹੇ ਤੁਸੀਂ ਹੈ ਨਾ ਇਸ ਟਾਈਮ ਹਾਲੀ ਦੇ ਵਿੱਚ ਉਹ ਕੀਤਾ ਪੂਰਾ ਪ੍ਰੋਜੈਕਟ ਆਪਣਾ ਅਤੇ ਇਹਨਾਂ ਵਿੱਚੋਂ ਸਭ ਤੋਂ ਵਧੀਆ ਕੰਮ ਕਰਕੇ ਕਿਹਦੇ ਨਾਲ ਲੱਗਦਾ ਅਤੇ ਕਿਹੜੇ ਬੰਦੇ ਦੇ ਵਿੱਚ ਕਹਿ ਸਕਦੇ ਹੋ ਕਿ ਆਹ ਪੋਜ਼ਿਟਿਵ ਗੱਲ ਹੈ ਅਤੇ ਆਹ ਚੀਜ਼ ਮੈਨੂੰ ਥੋੜ੍ਹੀ ਜਿਹੀ ਘੱਟ ਚੰਗੀ ਲੱਗਦੀ ਹੈ ਜਾਂ ਕੁਛ ਵੀ ਜਿੱਥੋਂ ਤੱਕ ਮੈਂ ਸ਼ੁਰੂ ਕਰਦਾ ਗਿੱਪੀ ਬਾਈ ਨਾਲ ਗਿੱਪੀ ਬਾਈ ਜਿਹੜੇ ਹੈਗੇ ਉਹ ਫਿਲਮ ਦੇ ਸਾਰੇ ਐਸਪੈਕਟ ਨੂੰ ਜਾਣਨ ਵਾਲੇ ਬੰਦੇ ਨੇ ਜੀ ਕਿਉਂਕਿ ਹੁਣ ਤਾਂ ਉਹਨਾਂ ਦਾ ਪ੍ਰੋਡਕਸ਼ਨ ਹਾਊਸ ਵੀ ਹੈਗਾ ਹੀ ਇਜ਼ ਵੈਰੀ ਈਜ਼ੀ ਟੂ ਟਾਕ ਟੂ ਮਤਲਬ ਕੋਈ ਵੀ ਗੱਲ ਤੁਸੀਂ ਉਹਨਾਂ ਨਾਲ ਕਰਨੀ ਹੋਵੇ ਤਾਂ ਬੜੇ ਖੁੱਲ੍ਹ ਕੇ ਕਰ ਸਕਦੇ ਹੋ ਕਿਸੇ ਵੀ ਵਿਸ਼ੇ 'ਤੇ ਅਤੇ ਐਜ਼ ਐਨ ਐਕਟਰ ਤਾਂ ਤੁਸੀਂ ਕੰਮ ਦੇਖਿਆ ਜੀ ਉਹਨਾਂ ਦਾ ਬਿਲਕੁਲ ਕਹਿਣ ਵਾਲੀ ਲੋੜ ਨਹੀਂ ਹੈਗੀ ਹੈ ਨਾ ਮਤਲਬ ਮੈਂ ਪੂਰੀ ਫਿਲਮ ਦੇ ਸਾਰੇ ਪ੍ਰੋਸੈਸ 'ਚ ਇਨਵੋਲਵ ਰਹਿੰਦੇ ਨੇ ਅਤੇ ਸਭ ਤੋਂ ਵਧੀਆ ਗੱਲ ਇਹ ਕਿ ਜਦੋਂ ਵੀ ਮੈਨੂੰ ਲੋੜ ਪਈ ਹੈ ਕਿ ਗੱਲ ਕਰਾਂ ਮੈਂ ਆਪਣੇ ਕਿਰਦਾਰ ਬਾਰੇ ਤਾਂ ਹੀ ਇਜ਼ ਆਲਵੇਜ਼ ਦੇਅਰ ਫੋਰ ਮੀ ਹੈ ਨਾ ਜਿੱਥੋਂ ਤੱਕ ਦਲਜੀਤ ਭਾਅ ਜੀ ਦੀ ਗੱਲ ਹੈ ਅਸੀਂ ਫਿਲਮਾਂ ਬੇਸ਼ੱਕ ਕੀਤੀਆਂ ਨੇ ਪਰ ਸਾਡਾ ਕਦੇ ਸੰਵਾਦ ਹੀ ਨਹੀਂ ਹੋਇਆ ਅੱਛਾ ਜੀ ਇੰਨਾ ਜ਼ਰੂਰ ਹੁੰਦਾ ਕਿ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੈ ਨਾ ਇਜ਼ ਅ ਵੈਰੀ ਗੁੱਡ ਐਕਟਰ ਪਤਾ ਹੀ ਹੈ ਤੁਹਾਨੂੰ ਬਿਲਕੁਲ ਉਹ ਮਤਲਬ ਉਹ ਤਾਂ ਪ੍ਰੂਵ ਹੀ ਕਰ ਚੁੱਕੇ ਨੇ ਹੈ ਨਾ ਕਿ ਹਾਊ ਗੁੱਡ ਐਨ ਐਕਟਰ ਹੀ ਇਜ਼ ਅਤੇ ਜਿੱਥੋਂ ਤੱਕ ਸਿੱਧੂ ਮੂਸੇਵਾਲੇ ਦੀ ਗੱਲ ਸੀ ਉਹਨਾਂ ਨਾਲ ਕੰਮ ਕਰਕੇ ਮੈਨੂੰ ਐਂ ਲੱਗਾ ਕਿ ਕਿੰਨਾ ਬੰਦਾ ਹੀ ਵਾਜ਼ ਵੈਰੀ ਜਿਹਨੂੰ ਕਹਿੰਦੇ ਐਨਥੂਜ਼ੀਆਸਟ ਸੀਗਾ ਸਿਨੇਮਾ ਦਾ ਹੀ ਵਾਜ਼ ਵੈਰੀ ਹਰ ਵੇਲੇ ਕੋਈ ਨਵੀਂ ਗੱਲ ਸਿੱਖਣੀ ਹੀ ਵਾਜ਼ ਓਪਨ ਟੂ ਐਵਰੀਥਿੰਗ ਕਿ ਭਾਅ ਜੀ ਮੈਨੂੰ ਦੱਸੋ ਇਹ ਸੀਨ ਕਿਵੇਂ ਕਰਨਾ ਹਾਲਾਂਕਿ ਆਪਾਂ ਤਾਂ ਕੌੜਾ ਕਿਸੇ ਨੂੰ ਦੱਸਣ ਵਾਲੇ ਹਾਂ ਪਰ ਇਹ ਆਲਵੇਜ਼ ਦੇਅਰ ਪਰ ਉਹ ਗੱਲ ਉਹੀ ਹੈ ਕਿ ਅਸਮੇਂ ਚਲੇ ਗਏ ਹੋ ਆਪਾਂ ਇਹਨਾਂ ਬਾਰੇ ਗੱਲ ਕਰਾਂਗੇ ਭਾਅ ਜੀ ਮੈਂ ਸੋਚਿਆ ਹੋਇਆ ਸੀਗਾ ਕਿਉਂਕਿ
हुण इस टाइम इस दुनिया के नहीं रहे, पर इन्हां दे जिहड़े फैनस ने है ना, भावें सिद्धू मूसेवाले की गल कर लीए भावें दीप सिद्धू की गल कर लीए, इन्हां दोवां दे चाहण वाले जिहड़े अज भी इन्हां नूं प्यार करदे ने ना, इन्हां बारे गल्लां सुणनियां भी पसंद करदे ने है ना। सो कुछ कु गल्लां जिहड़ियां इन्हां बारे तुसीं मतलब कि दसणियां चाहुंदे हो इन्हां दे चाहण वालियां नूं, कि जदों तुसीं पहला जोरा फिल्म कीती भाई दीप सिद्धू दे नाल, ते उस टाइम उन्हां दा नेचर किदां दा सीगा ते किदां किदां दीआं गल्लां हुंदीआं सी सैट दे उपर, ते उह फिल्म दे दौरान कुछ यादां जिहड़ियां शेयर करनियां चाहुंदे हो। दीप सिद्धू भाजी वास्ते तां देखो सिद्धी गल है कि फिल्मां दा माहौल ही कोई नवां नहीं सीगा, बहुत तुहानूं पता फिल्म इंडस्ट्री दे टॉप लॉयर ऑफ फिल्म इंडस्ट्री अपना धर्मेंद्र सनी देओल जी उन्होंने नाल जुड़े हुए सी, जुड़े हुए सी, फिर शायद एक तक पूरा उन्होंने भी वो लॉयर सी, बहुत सारे जिहड़े फिल्मी उत्थे बॉलीवुड बैकग्राउंड दे हैगे नाल जुड़े हुए सी, बहुत जुड़े हुए सी। ते फिल्मां बनाउणा मतलब मैं कई बार सोचदा हुंदा कि जोरा दस नंबरी फिल्म जिहड़ी आपां जदों इन टोटैलिटी देखदे आ मेरे ख्याल नाल बहुत सोहणी लगदी है फिल्म, उहदे जिहड़ी फिल्म दी हुण मैनूं कहना नहीं आउंदा शायद मैं उस तरीके दा फिल्म जिवें उहदे कलर्स ने जिहड़ी फिल्म दे उहदे जिहड़ी उह ट्रीटमेंट है सारी फिल्म दी, वन ऑफ द बेस्ट। अमरदीप गिल भाई नूं भी बहुत बधाई देना चाहूँगा, बहुत प्यारी फिल्म बनाई सी, वधिया फिल्म बनाई है। ते गल इही है कि फिल्म इंडस्ट्री नूं भी बहुत वड्डा नुकसान होया इहनां दे जाण दा, भाई सिद्धू मूसेवाला ते भाई दीप सिद्धू, क्योंकि अजे तां इन्हां ने फिल्मां बनाउणियां शुरू ही कीतियां सी जी। ते जिवें मैं तुहानूं एटीट्यूड बारे दस्सिया सिद्धू मूसेवाला भाई बहुत ज्यादा, हुण मैं तुहानूं गल दस्सदा वी मैं सैट ते पहलां साडी ਜਿਹੜੇ ਰਾਈਟਰ ਸੀਗੇ ਮਰਹੂਮ ਗੁਰਿੰਦਰ ਡਿੰਪੀ ਜੀ ਨੇ ਸਾਡੇ ਇੰਟਰੋਡਕਸ਼ਨ ਕਰਾਈ, ਬਹੁਤ ਅੱਛੇ ਇਨਸਾਨ ਸੀਗੇ, ਤੇ ਉਹਨਾਂ ਨੇ ਤੇ ਮੂਸਾ ਜੱਟ ਦੇ ਟਾਈਮ ਦੀ ਮੂਸਾ ਜੱਟ ਦੇ ਟਾਈਮ ਦੀ, ਤੇ ਉਹ ਬੰਦੇ ਆਪਣੇ ਹੀ ਵਾਜ਼ ਅ ਸਟਾਰ, ਤੁਸੀਂ ਮੇਰੇ ਨਾਲ ਦੇ ਬੰਦੇ ਵੀ ਗਵਾਹ ਨੇ ਕਿ ਐਵਰੀ ਡੇ ਸੁਬਹ ਪੈਰੀ ਹੱਥ ਲਾਉਂਦੇ ਸੀ ਮੇਰੇ ਉਹ। ਕਈ ਵਾਰੀ ਹੁੰਦਾ ਨਾ ਕਿ ਤੁਸੀਂ ਇੱਥੇ ਬੈਠੇ ਹੋ ਚਲੋ ਲਾਤ, ਹੁਣ ਇੱਕ ਬੰਦਾ ਉੱਥੇ ਬੈਠਾ ਉੱਥੋਂ ਕੁਰਸੀ ਛੱਡ ਕੇ ਉਹਨੇ ਤੁਰ ਕੇ ਆਉਣਾ ਸਪੈਸ਼ਲ ਮੇਰੇ ਗੋਡੇ ਹੱਥ ਲਾ ਕੇ ਜਾਣਾ, ਤੇ ਮੈਂ ਤਾਂ ਮਤਲਬ ਹੁਣ ਇਸ ਗੱਲ ਨੂੰ ਦੇਖੋ ਕਿੰਨਾ ਜਿਵੇਂ ਕਹਿੰਦਾ ਆਪਾਂ ਕਹਿੰਦੇ ਹਾਂ ਸੰਸਕਾਰੀ ਬੱਚਾ ਸੀਗਾ, ਤੇ ਆਉਣ ਵਾਲੇ ਜਿਹੜੀ ਫਿਲਮ ਇੰਡਸਟਰੀ ਨੂੰ ਬਹੁਤ ਵੱਡੀ ਘਾਟ ਹੈ ਉਹਨਾਂ ਦੀ, ਤੇ ਬਾਈ ਦੀਪ ਸਿੱਧੂ ਵੀ ਤੇ ਬਾਈ ਸਿੱਧੂ ਮੂਸੇਵਾਲੇ ਜੀ। ਤੇ ਜੇ ਆਪਾਂ ਪਹਿਲਾਂ ਦੀਪ ਸਿੱਧੂ ਬਾਈ ਦੀ ਗੱਲ ਕਰੀਏ, ਉਹਨਾਂ ਨਾਲ ਪਹਿਲੀ ਮੁਲਾਕਾਤ ਸੈੱਟ ਤੇ ਹੋਈ ਸੀ ਜਾਂ ਪਹਿਲਾਂ ਵੀ ਕਦੇ ਮਿਲੇ ਸੀ? ਸੈੱਟ ਤੇ, ਕਿਉਂਕਿ ਮੈਂ ਅਮਰਦੀਪ ਗਿੱਲ ਬਾਈ ਨਾਲ ਮੈਂ ਕਾਫੀ ਕਲੋਜ਼ ਸੀਗਾ, ਹਾਂਜੀ, ਸਿੰਸ ਉਹ ਜੋਰਾ ਦਸ ਨੰਬਰੀ ਉਹਨਾਂ ਨੇ ਡਾਇਰੈਕਟ ਕੀਤੀ ਸੀ, ਤੇ ਮੈਨੂੰ ਫਿਲਮ 'ਚ ਲੈਣ ਦਾ ਵਿਚਾਰ ਉਹਨਾਂ ਦਾ ਸੀਗਾ, ਫਿਰ ਉਹਨਾਂ ਨੇ ਅਸੀਂ ਸ਼ਾਇਦ ਮੈਰੀਅਟ ਹੋਟਲ ਸਾਡੀ ਮੁਲਾਕਾਤ ਜੀ ਡਬਲਿਊ ਮੈਰੀਅਟ ਸਾਡੀ ਮੁਲਾਕਾਤ ਹੋਈ ਸੀਗੀ। ਮੈਨ ਆਫ ਫਿਊ ਵਰਡਸ, ਕਿਉਂਕਿ ਸ਼ਾਇਦ ਪਹਿਲੀ ਮੁਲਾਕਾਤ ਸੀ ਇਸ ਕਰਕੇ, ਬਟ ਜਿਹੜੀ ਗੱਲ ਕਹਿੰਦੇ ਸੀਗੇ ਬੜੀ ਪ੍ਰਸਾਈਸ ਹੁੰਦੀ ਸੀ, ਵਧੀਆ ਹੁੰਦੀ ਸੀ। ਅਤੇ ਫਿਲਮ ਦੇ ਸੈੱਟ ਦੇ ਦੌਰਾਨ ਦੀਆਂ ਕੁਛ ਯਾਦਾਂ, ਕੁਛ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਨਾਲ ਚੰਗੀਆਂ ਉਹਨਾਂ ਦੀਆਂ ਗੱਲਾਂ, ਜਾਂ ਉਹਨਾਂ ਵਿੱਚ ਕੋਈ ਚੀਜ਼ ਐਂ ਲੱਗਦੀ ਸੀਗੀ ਕਿ ਆਹ ਚੀਜ਼ ਸ਼ਾਇਦ ਉਹਨਾਂ ਨੂੰ ਚੇਂਜ ਕਰਨੀ ਚਾਹੀਦੀ, ਕੁਛ ਐਸੀਆਂ ਲੱਗੀਆਂ? ਸੱਤੇ ਬਾਈ ਮੈਂ ਐਕਚੁਅਲੀ ਜੇ ਕਹਾਂ ਕਿ ਉਹਨਾਂ ਨਾਲ ਇਹਨਾਂ ਵਿਚਰੇ ਹੀ ਤਜਰਬਾ ਭਾਜੀ, ਮੈਂ ਉਹਨਾਂ ਵਿਚਰੇ ਹੀ ਨਹੀਂ ਉਹਨਾਂ ਨਾਲ। ਅੱਛਾ ਜੀ, ਕਿਉਂਕਿ ਮੇਰੇ ਜਿਹੜੇ ਸੀਨ ਸੀਗੇ ਇੱਕ ਵੀ ਸੀਨ 'ਚ ਮੇਰਾ ਅਤੇ ਉਹਨਾਂ ਦਾ ਇਕੱਠਾ ਸੀਨ ਨਹੀਂ ਸੀਗਾ। ਦੂਸਰਾ ਐਜ਼ ਆ ਪ੍ਰੋਡਿਊਸਰ ਹੀ ਮੈਨੂੰ ਤਾਂ ਮਿਲੇ ਉਹ ਜੀ, ਜਦੋਂ ਅਮਰਦੀਪ ਬਾਈ ਨੇ ਇੰਟਰੋਡਿਊਸ ਕਰਾਇਆ, ਮਤਲਬ ਸੋਰੀ ਟੂ ਸੇ ਮੈਂ ਬੜਾ ਜਾਣਦਾ ਨਹੀਂ ਉਹਨਾਂ ਬਾਰੇ, ਪਰ ਜਿਹੜੀਆਂ ਆਪਾਂ ਗੱਲਾਂ ਸੁਣਦੇ ਹਾਂ ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਕਿ ਇਸ ਪੈਸ਼ਨੇਟ ਫਿਲਮ ਹੈ। ਤੇ ਦੂਜੇ ਪਾਸੇ ਜੇ ਸਿੱਧੂ ਮੂਸੇਵਾਲੇ ਦੇ ਸਿੱਧੂ ਮੂਸੇਵਾਲੇ ਹੋਣਾਂ ਨਾਲ ਮੈਂ ਉਹਨਾਂ ਨਾਲ ਵੀ ਪਹਿਲੀ ਮੁਲਾਕਾਤ ਜ਼ਿਆਦਾ ਲੰਬਾ ਸਮਾਂ ਸਪੈਂਡ ਕੀਤਾ ਜੀ, ਉਹਨਾਂ ਨਾਲ ਵੀ ਸੈੱਟ ਤੇ ਮੁਲਾਕਾਤ ਹੋਈ ਜਾਂ ਮਤਲਬ ਕਿ ਪਹਿਲੀ ਮੁਲਾਕਾਤ ਹੋਈ ਸੀ? ਪਰ ਉਹ ਸੈੱਟ ਦੇ ਮੁਲਾਕਾਤ ਦੇ ਦੌਰਾਨ ਹੀ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਬਹੁਤ ਸੋਹਣੀਆਂ ਵਾਈਬਸ ਅਸੀਂ ਕੈਰੀ ਕਰਦੇ ਸੀਗੇ। ਅਸੀਂ ਤਾਂ ਮਤਲਬ ਕਈ ਵਾਰੀ ਹੁੰਦਾ ਸੀ ਬਾਈ ਮੈਨੂੰ ਆਪਣੀ ਵੈਨਿਟੀ 'ਚ ਬੁਲਾ ਲੈਂਦੇ ਸੀ, ਇੱਧਰ ਉੱਧਰ ਦੀਆਂ ਗੱਲਾਂ ਕਰਦੇ ਸੀ, ਬਾਕੀ ਉਹਨਾਂ ਨੂੰ ਮੇਰਾ ਸੈਂਸ ਆਫ ਹਿਊਮਰ ਚੰਗਾ ਲੱਗਦਾ ਸੀਗਾ, ਜਿਹਨੂੰ ਕਹਿੰਦੇ ਆਪਾਂ ਜੱਕੜਾਂ ਮਾਰਨੀਆਂ ਹੈ ਨਾ, ਪਰ ਉਹ ਬਹੁਤ ਅਸੀਂ ਮਸਤੀ ਕਰਦੇ ਹੁੰਦੇ ਸੀਗੇ। ਤੇ ਉਹੀ ਗੱਲ ਹੈ ਵੀ ਪੁਆਧ ਵਾਲੇ ਵੈਸੇ ਹੀ ਵਧੀਆ, ਹਾਸੀ ਮਖੌਲ ਵਾਲੇ ਬੰਦੇ ਹੁੰਦੇ ਆ ਹਾਂਜੀ। ਤੇ ਕੁਛ ਜਿਵੇਂ ਕਹਿੰਦੇ ਨਾ ਤੁਹਾਡਾ ਅਕਸ ਬਣਾਉਣ ਵਾਲਾ ਕੌਣ ਹੁੰਦਾ, ਤੁਹਾਡਾ ਦੋਸਤ ਗੁਰਿੰਦਰ ਡਿੰਪੀ ਨੇ ਜਿਸ ਹਿਸਾਬ ਨਾਲ ਮੈਨੂੰ ਪੇਸ਼ ਕੀਤਾ ਸੀਗਾ ਬਾਈ ਸਿੱਧੂ ਕੋਲ, ਉਹ ਮੈਨੂੰ ਉਸ ਨਜ਼ਰੀਏ ਨਾਲ ਹੀ ਉਹਨਾਂ ਨੇ ਐਂ ਚੱਕ ਲਿਆ ਕਿ ਮੇਰੇ ਬਾਰੇ ਮੇਰੇ ਤੋਂ ਪਹਿਲਾਂ ਹੀ ਕਾਫੀ ਕੁਝ ਜਾਣਦੇ ਸੀ ਬਾਈ, ਤੁਸੀਂ ਐਂ ਕਰਦੇ ਹੁੰਦੇ ਸੀ, ਯੂਨੀਵਰਸਿਟੀ ਐਂ ਕਰਦੇ ਹੁੰਦੇ, ਸਾਰਾ ਕੁਝ ਪਤਾ ਸੀ ਉਹਨਾਂ ਨੂੰ। ਅੱਛਾ ਜੀ, ਜਿਵੇਂ ਹੁਣ ਮੈਂ ਬਾਈ ਕੋਈ ਫਿਲਮ ਬਣਾਉਣਾ ਹੈ ਨਾ, ਤੇ ਮੈਂ ਜੇ ਤੁਹਾਡੇ ਬਾਰੇ ਕਿਸੇ ਨੂੰ ਦੱਸਣਾ ਤਾਂ ਮੈਂ ਤਾਂ ਆਪਣੇ ਨਜ਼ਰੀਏ ਨਾਲ ਦੱਸੂਗਾ ਨਾ, ਹੁਣ ਉਹ ਬੰਦਾ ਜੇ ਇੰਨਾ ਕੁ ਵਧੀਆ ਹੈ ਕਿ ਤੁਹਾਨੂੰ ਉਸੇ ਤਰੀਕੇ ਨਾਲ ਸਵੀਕਾਰ ਕਰੇ ਜਿੰਨਾ ਕੁ ਮੈਂ, ਮੇਰੀ ਤਾਂ ਜਾਣਕਾਰੀ ਹੈਗੀ 10 ਸਾਲਾਂ ਦੀ,
ਪਰ ਉਹ ਬੰਦਾ ਤੁਹਾਨੂੰ ਤੁਹਾਨੂੰ ਲੈ ਕੇ ਮੇਰੇ ਹੈ ਕਿ ਜਿਵੇਂ 10 ਸਾਲਾਂ ਤੋਂ ਉਹੀ ਤੁਹਾਨੂੰ ਜਾਣਦਾ ਹੋਵੇ ਜੀ। ਇਹ ਖੂਬਸੂਰਤੀ ਹੁੰਦੀ ਹੈ ਜੀ ਕਿਸੇ ਵੀ ਆਪਾਂ ਕਹਿੰਦੇ ਰਿਲੇਸ਼ਨ ਦੀ, ਚਾਹੇ ਲਾ ਲਓ ਕਿਸੇ ਨੇ ਵੀ ਰਿਸ਼ਤੇ ਦੀ ਜੀ, ਕਿ ਉਸ ਬੰਦੇ ਨੇ ਤੁਹਾਨੂੰ ਇਸ ਤਰ੍ਹਾਂ ਐਕਸੈਪਟ ਕੀਤਾ ਕਿ ਜਿਵੇਂ ਉਹ ਵੀ ਤੁਹਾਨੂੰ ਜਾਣਦਾ ਹੈ, ਪਹਿਚਾਣਦਾ ਹੈ, ਪਿਆਰ ਕਰਦਾ ਹੈ, ਹੈ ਨਾ। ਅਤੇ ਬਾਈ ਪੰਜਾਬੀ ਫਿਲਮਾਂ ਬਾਰੇ ਆਪਾਂ ਹੋਰ ਅੱਗੇ ਗੱਲਬਾਤ ਕਰਦੇ, ਪੰਜਾਬੀ ਫਿਲਮਾਂ ਨੂੰ ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਹੁਣ ਗਰੋ ਕਰ ਰਹੀਆਂ ਨੇ, ਹੈ ਨਾ, ਸੋ ਇਹ ਚੀਜ਼ ਕਿੱਦਾਂ ਦੇਖਦੇ ਹੋ ਸਾਰੀ ਚੀਜ਼? ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਆਪਣਾ ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ, ਜਦੋਂ ਸਟੂਡੈਂਟ ਸੀਗਾ ਥੀਏਟਰ ਦਾ, ਉਸ ਸਮੇਂ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ ਅਤੇ ਮੈਨੂੰ ਬਕਾਇਦਾ ਲੱਗਦਾ ਹੁੰਦਾ ਸੀ ਕਿ ਇਸ ਫਿਲਮ 'ਚ ਮੇਰੀ ਜਗ੍ਹਾ ਹੀ ਕੋਈ ਨਹੀਂ। ਬੜੀ ਓਨੈਸਟਲੀ ਮੈਂ ਗੱਲ ਦਾ ਜਵਾਬ ਦੇਣਾ ਚਾਹੁੰਦਾ। ਅੱਛਾ ਜੀ। ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਸੀਗਾ, ਸ਼ੇਵ ਕਰਕੇ ਰਹਿੰਦਾ ਸੀ ਮੈਂ, ਅਤੇ ਮੇਰੇ ਖਿਆਲ ਨਾਲ ਉਸ ਜਿਹੜੀ ਉਸ ਵਕਤ ਦੀਆਂ ਪੰਜਾਬੀ ਫਿਲਮਾਂ ਬਣਦੀਆਂ ਸੀ ਉਹਨਾਂ 'ਚ ਸਾਡੇ ਵਰਗੇ ਕਰੈਕਟਰਾਂ ਵਾਸਤੇ ਕੋਈ ਜਗ੍ਹਾ ਹੀ ਨਹੀਂ ਸੀ। ਵੱਧ ਤੋਂ ਵੱਧ ਕੀ ਹੋ ਸਕਦਾ, ਇੱਕ ਦੁਕਾਨ 'ਤੇ ਜਿਹੜਾ ਬੰਦਾ ਬੈਠਾ ਹੁੰਦਾ, ਜਾਂ ਛੋਟੇ ਮੋਟੇ ਕੋਈ ਆੜਤੀਆ ਹੋ ਗਿਆ, ਹੈ ਨਾ, ਇਸ ਕਿਸਮ ਦੇ ਕਰੈਕਟਰ ਸੀਗੇ। ਤਾਂ ਉਹ ਸਾਨੂੰ ਲੱਗਦਾ ਸੀਗਾ ਕਿ ਉਸ ਵੇਲੇ ਤਾਂ ਸਿਰਫ ਇਹ ਗੋਲ ਸੀਗਾ ਕਿ ਇੱਥੋਂ ਪਾਸ ਆਊਟ ਹੋ ਕੇ ਬੰਬੇ ਜਾਵਾਂਗੇ, ਉਸ ਇੰਡਸਟਰੀ 'ਚ ਫਿਰ ਹੱਥ ਪੈਰ ਮਾਰਾਂਗੇ, ਕਿਉਂਕਿ ਮੈਨੂੰ ਬਕਾਇਦਾ ਇਹ ਕਲੀਅਰ ਹੋ ਚੁੱਕਿਆ ਸੀਗਾ ਕਿ ਮੈਂ ਸ਼ਾਇਦ ਇਸ ਫਿਲਮ ਇੰਡਸਟਰੀ 'ਚ ਨਾ ਖੱਪ ਸਕਾਂ। ਤੁਸੀਂ ਬੰਬੇ ਵੀ ਰਹੇ ਹੋ ਕਾਫੀ ਟਾਈਮ, ਹੈ ਨਾ, ਥੋੜ੍ਹਾ ਟਾਈਮ ਰਹਿ ਕੇ ਆਏ ਉੱਥੇ, ਸੋ ਉਹ ਵੀ ਥੋੜ੍ਹਾ ਜਿਹਾ ਟਾਈਮ ਆਪਾਂ ਜ਼ਿਕਰ ਕਰੀਏ ਕਿ ਉਹ ਟਾਈਮ ਕਿੱਦਾਂ ਦਾ ਰਿਹਾ, ਕਿਉਂਕਿ ਉੱਥੇ ਕੰਮ ਵਾਸਤੇ ਬੜਾ ਸੰਘਰਸ਼ ਅਲੱਗ ਹੁੰਦਾ ਅਤੇ ਜਦੋਂ ਪੰਜਾਬ 'ਚ ਜਾਵੇ ਫਿਰ ਤਾਂ ਹੋਰ ਵੀ ਵੱਖਰੀ ਗੱਲ ਹੁੰਦੀ ਹੈ। ਮੇਰੇ ਵਾਸਤੇ ਕੀ ਹੋਇਆ, ਜਦੋਂ ਮੈਂ ਗਿਆ ਸੀਗਾ ਮੈਂ ਆਡੀਸ਼ਨਸ ਵੀ ਦਿੱਤੇ ਅਤੇ ਮੈਨੂੰ ਬਹੁਤ ਇੱਕ ਜਗ੍ਹਾ ਤੋਂ ਤਾਂ ਬੜਾ ਪੋਜ਼ਿਟਿਵ ਨਿਊਜ਼ ਆ ਗਏ ਮੈਨੂੰ, ਬੰਬੇ ਪਤਾ ਲੱਗ ਗਿਆ ਸੀਗਾ ਮੈਨੂੰ ਕੰਮ ਮਿਲ ਜਾਣਾ, ਜਿਹੜੇ ਡੇਲੀ ਸੋਪਸ ਵਾਲੇ ਚੱਲ ਰਹੇ ਸੀਗੇ। ਪਰ ਉਹ ਜਿਹੜਾ ਕਹਿੰਦੇ ਨੇ ਬਸ ਤੁਹਾਡੀ ਲੱਕ, ਮੇਰੇ ਫਾਦਰ ਬਹੁਤ ਸੀਰੀਅਸਲੀ ਬਿਮਾਰ ਹੋ ਗਏ, ਕਿਉਂਕਿ ਮੈਂ ਫਿਰ ਇਕੱਲਾ ਇਕੱਲਾ ਮੁੰਡਾ, ਵੀ ਮੈਨੂੰ ਜ਼ਰੂਰ ਉੱਥੇ ਆਉਣਾ ਪਿਆ। ਉਸ ਤੋਂ ਬਾਅਦ ਸੱਤੀ ਬਾਈ ਇਹੋ ਜਿਹੇ ਹਾਲਾਤ ਬਣੇ ਕਿ ਮੈਂ ਵਾਪਸ ਜਾ ਹੀ ਨਹੀਂ ਸਕਿਆ। ਅੱਛਾ ਜੀ। ਹਾਂ, ਪਰ ਮੈਂ ਕਿਸੇ ਨੂੰ ਇਹ ਵੀ ਨਹੀਂ ਕਦੇ ਜਿਤਾਇਆ ਕਿ ਮੈਂ ਉਦੋਂ ਬੰਬੇ ਜਾਂਦਾ, ਮੈਂ ਇਹ ਕਰ ਦਿੰਦਾ, ਉਹ ਕਰ ਦਿੰਦਾ, ਹੈ ਨਾ, ਮੈਂ ਬੜਾ ਯਥਾਰਥ ਜੀਣ ਵਾਲਾ ਬੰਦਾ। ਪਰ ਐਂ ਜ਼ਰੂਰ ਸੀਗਾ ਕਿ ਜੇ ਮੈਂ ਬੰਬੇ ਰਹਿੰਦਾ ਸ਼ਾਇਦ, ਜਿਹੜੀ ਉਸ ਵੇਲੇ ਜਿਸ ਕਿਸਮ ਦੇ ਮਤਲਬ ਡੇਲੀ ਸੋਪਸ, ਕਿਉਂਕਿ ਜ਼ੀ ਸਿਨੇਮਾ ਉੱਥੇ ਬਹੁਤ ਜ਼ਿਆਦਾ ਕੰਮ ਹੁੰਦਾ, ਸਟਾਰ ਹੋਣੀ ਨਵੇਂ ਨਵੇਂ ਆਏ ਸੀਗੇ ਅਤੇ ਬਹੁਤ ਕੰਮ ਸੀਗਾ ਉੱਥੇ ਜੀ। ਮਤਲਬ ਕਿ ਉੱਥੇ ਫਿਰ ਕਿੰਨਾ ਟਾਈਮ ਰਹੇ ਤੁਸੀਂ ਬੰਬੇ? ਮੈਂ ਜੇ ਟੁਕੜਿਆਂ 'ਚ ਮਿਲਾ ਕੇ ਜੇ ਕਹਾਂ ਤਾਂ 3 ਮਹੀਨੇ। ਅੱਛਾ, 3 ਮਹੀਨੇ। ਅਤੇ ਬਾਈ ਜੀ ਗੱਲਾਂ ਬਹੁਤ ਵਧੀਆ ਚੱਲ ਰਹੀਆਂ ਅਤੇ ਮੈਨੂੰ ਨਾ ਇੱਕ ਹੋਰ ਗੱਲ ਤੁਹਾਡੇ ਬਾਰੇ ਪਤਾ ਲੱਗੀ ਸੀ ਕਿ ਤੁਸੀਂ ਯੂਨੀਵਰਸਿਟੀ ਦੇ ਟਾਈਮ ਜਦੋਂ ਪੜ੍ਹਦੇ ਸੀਗੇ ਬੜੇ ਸ਼ਰਾਰਤੀ ਸੀਗੇ, ਹੈ ਨਾ, ਕੁਛ ਨਾ ਕੁਛ ਪੰਗੇ ਲੈਂਦੇ ਰਹਿੰਦੇ ਸੀਗੇ। ਮੈਂ ਕਿਹਾ ਅੱਜ ਸਾਰੀਆਂ ਗੱਲਾਂ ਸੀਰੀਅਸ ਥੋੜ੍ਹੀਆਂ ਹੋ ਗਈਆਂ ਅਤੇ ਆਪਾਂ ਥੋੜ੍ਹੇ ਜਿਹੇ ਉਹ ਮਾਹੌਲ ਨੂੰ ਯਾਦ ਕਰੀਏ, ਕਿੱਦਾਂ ਦੀਆਂ ਸ਼ਰਾਰਤਾਂ ਕਰਦੇ ਹੁੰਦੇ ਸੀ ਉਦੋਂ? ਉਹ ਬੜਾ ਹੀ ਵਧੀਆ ਟਾਈਮ ਸੀ ਸੱਤੀ ਬਾਈ, ਜਿਵੇਂ ਅੱਜ ਕੱਲ੍ਹ ਜੇ ਮੈਂ ਕਹਿੰਦਾ ਅੱਜ ਕੱਲ੍ਹ ਜੇ ਉਸ ਕਿਸਮ ਦੀਆਂ ਸ਼ਰਾਰਤਾਂ ਬਾਰੇ ਸੋਚਿਆ ਜਾਵੇ ਤਾਂ 3 ਦਿਨ ਥਪੇੜੇ ਪੈ ਜਾਣ ਮੁੰਡੇ ਦੇ। ਮੈਨੂੰ ਤਾਂ ਐਂ ਸੀਗਾ ਸ਼ਾਇਦ ਮੈਨੂੰ ਸਾਰੇ ਪਿਆਰ ਕਰਦੇ ਸੀਗੇ, ਇੱਕ ਚਬੜਾ ਇਹੋ ਜਵਾਕ ਨਹੀਂ ਹੁੰਦਾ, ਮੈਂ ਉਹ ਸੀਗਾ ਯੂਨੀਵਰਸਿਟੀ ਦਾ, ਮਤਲਬ ਮੈਂ ਕੁਛ ਵੀ ਕਰ ਲੈਂਦਾ ਹੁੰਦਾ। ਜਿਵੇਂ ਕਈ ਵਾਰ ਹੁੰਦਾ, ਜਿਵੇਂ ਇੱਕ ਵਾਰੀ ਕੀ ਹੋਇਆ, ਦੋ ਕੁੜੀਆਂ ਬੈਠੀਆਂ ਅੰਮੋ ਸਾਹਮਣੇ, ਸ਼ਾਇਦ ਪਹਿਲਾ ਹੀ ਦਿਨ ਸੀ ਉਹਨਾਂ ਦਾ ਯੂਨੀਵਰਸਿਟੀ, ਅਤੇ ਮੈਨੂੰ ਪਤਾ ਲੱਗ ਗਿਆ ਨਵੀਆਂ ਨੇ, ਕਿਉਂਕਿ ਅਸੀਂ ਹਰ ਰੋਜ਼ ਦੇਖਦੇ। ਮੈਂ ਜਾ ਕੇ ਕੁਰਸੀ ਲਈ, ਬੜੀ ਕੋਨਫੀਡੈਂਸ ਨਾਲ ਬੈਠ ਗਿਆ ਉਹਨਾਂ ਕੋਲ, ਮੈਂ ਕਿਹਾ ਹਾਂਜੀ ਐਡਮਿਸ਼ਨ ਹੋ ਗਈ? ਉਹਨਾਂ ਨੇ ਦੇਖਿਆ ਮੇਰਾ, ਕਹਿੰਦੇ ਹਾਂਜੀ ਹੋ ਗਈ, ਕਮਰਾ ਕੋਲ ਮਿਲ ਗਿਆ, ਕਹਿੰਦੇ ਹਾਂਜੀ ਕੋਈ ਪ੍ਰੋਬਲਮ ਤਾਂ ਨਹੀਂ ਆਈ, ਕਹਿੰਦੇ ਨਹੀਂ ਕੋਈ ਪ੍ਰੋਬਲਮ, ਹੋਰ ਕੁਛ ਸਭ ਠੀਕ ਠਾਕ। ਅੱਛਾ ਐਂ ਕਰੋ ਬੇਟਾ, 2 ਦੁੱਧ ਪੱਤੀ ਕਹੋ ਅਤੇ 2 ਪਕੌੜੇ ਕਹੋ। ਕਹੋ ਨਾ ਗਿਆ, 2 ਦੁੱਧ ਪੱਤੀ 2 ਪਕੌੜੇ ਆ, ਉਹਨਾਂ ਨਾਲ ਬੈਠ ਕੇ ਖਾਧੇ ਆਰਾਮ ਨਾਲ, ਹਰ ਰੋਜ਼ ਪੂਰਾ। ਹਾਂ, ਜਿਵੇਂ ਕਈ ਵਾਰ ਇੱਕ ਸਾਡੀ ਬਹੁਤ ਸੋਹਣੀ ਕੁੜੀ ਸੀ, ਨਾਂ ਨੂੰ ਤਾਂ ਮੇਰੇ ਯਾਦ ਨਹੀਂ ਹੋਊਗੀ, ਅਤੇ ਇੱਕ ਮੁੰਡਾ ਥੋੜ੍ਹਾ ਠੀਕ ਠੀਕ ਸੀਗਾ, ਅਤੇ ਮੈਨੂੰ ਐਂ ਲੱਗਦਾ ਸੀ ਕਿ ਜਿਹੜੀ ਪਰਮਾਤਮਾ ਨੇ ਜੋੜੀ ਥੋੜ੍ਹੀ ਮਤਲਬ ਠੀਕ ਨਹੀਂ ਬਣਾਈ ਹੈ, ਹੈ ਨਾ, ਅਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਹਿੰਟ ਵੀ ਦਿੰਦਾ ਰਹਿੰਦਾ ਸੀਗਾ, ਜਿਵੇਂ ਜੇ ਉਹ ਬੈਠੇ ਹੁੰਦੇ ਉਹਨਾਂ ਕੋਲ ਲੰਘ ਜਾਣਾ, ਅਰਸ਼ਾਖ ਪਿਓਲੂ ਬੈਠਾ ਹੈ ਜਾਮੇ ਕੋਲ, ਇਸ ਤਾਂ ਕਿਆ ਕਹੀਏ। ਫਿਰ ਵੀ ਮੇਰੇ ਖਿਆਲ ਨਾਲ ਸਮਝ ਨਹੀਂ ਆਏ, ਫਿਰ ਮੈਂ ਇੱਕ ਦਿਨ ਕੁੜੀ ਕੋਲ ਚਲਾ ਗਿਆ, ਮੈਂ ਕਿਹਾ ਜੀ ਆਈ ਵਾਂਟ ਟੂ ਟੇਕ ਅ ਟੈਸਟ, ਕਹਿੰਦੀ ਹਾਂਜੀ, ਮੈਂ ਕਿਹਾ ਇਹ ਕਿੰਨੀਆਂ ਉਂਗਲਾਂ ਨੇ, ਕਹਿੰਦੀ 5, ਫਿਰ ਮੈਂ ਥੋੜ੍ਹੀ ਹੋਰ ਦੂਰ ਚਲਾ ਗਿਆ, ਮੈਂ ਕਿਹਾ 3, ਮੈਂ ਕਿਹਾ ਤੁਹਾਨੂੰ ਤਾਂ ਦਿੰਦਾ, ਕਹਿੰਦੀ ਹਾਂ ਫਿਰ ਦਿਖਤਾ ਹੀ ਹੈ ਮੁਝੇ, ਮੈਂ ਕਿਹਾ ਇਹ ਨਹੀਂ ਦਿਖਤਾ, ਤੇ ਮੈਂ ਬਸ ਫਿਰ ਇਹ ਮੈਨੂੰ ਪਤਾ ਹੁੰਦਾ ਕਿ ਐਗਜ਼ਿਟ ਕਦੋਂ ਲੈਣੀ ਹੈ, ਅੱਛਾ, ਇਹ ਕਰਕੇ ਆਪਾਂ ਮੌਕੇ ਦੇ ਫਰਾਰ ਹੋ ਗਏ, ਗੱਲ ਕਹਿ ਕੇ
ਉਦੋਂ ਵੀ ਮਤਲਬ ਕਿ ਇਹ ਜਿਹੀਆਂ ਗੱਲਾਂ ਕਈ ਵਾਰ ਵੱਡਾ ਰੂਪ ਵੀ ਲੈ ਲੈਂਦੀਆਂ ਸੀ ਹੈ ਨਾ ਅਸਲ ਇਹ ਸੀਗਾ ਕਿ ਜ਼ਿਆਦਾਤਰ ਸਟੂਡੈਂਟਸ ਨੂੰ ਪਤਾ ਹੁੰਦਾ ਸੀਗਾ ਕਿ ਇਹ ਸੰਜੂ ਤਾਂ ਐਕਸਪੈਕਟਿਡ ਹੈ ਹੁਣ ਕਈ ਵਾਰ ਕਿ ਕੁੜੀਆਂ ਛੇੜਨਾ ਤਾਂ ਨਹੀਂ ਮੈਂ ਕਹਿ ਸਕਦਾ ਕੁੜੀਆਂ ਸ਼ੁਗਲ ਕਰਨਾ ਮਜ਼ਾਕ ਕਰਨਾ ਆਉਂਦੀਆਂ ਜਾਂਦੀਆਂ ਕੁੜੀਆਂ ਨਾਲ ਇੱਕ ਸੰਵਾਦ ਕਰਨਾ ਉਹਨਾਂ ਨਾਲ ਗੱਲਾਂ ਕਰਨਾ ਤੇ ਉਹ ਵੀ ਵੇਟ ਕਰਦੀਆਂ ਹੁੰਦੀਆਂ ਸੀ ਅੱਛਾ ਕਈ ਵਾਰੀ ਕਹਿੰਦਾ ਮੈਂ ਕੁਛ ਕਹਿੰਦਾ ਨਹੀਂ ਸੀਗਾ ਤਾਂ ਉਹਨਾਂ ਨੂੰ ਲੱਗਦਾ ਕਿਤੇ ਗੜਬੜਾਇਆ ਚ ਇਹਨਾਂ ਨੇ ਕੁਛ ਕਿਹਾ ਨਹੀਂ ਮੈਂ ਆਪਣੇ ਪਿਆਰੇ ਪਿਆਰੇ ਗੱਲਾਂ ਕਰਦਾ ਸੀ ਤੇ ਇੱਕ ਵਾਰੀ ਸਾਡੇ ਮੈਂ ਕਿਸੇ ਵੀ ਕੁੜੀਆਂ ਦੇ ਗਰੁੱਪ ਨੂੰ ਰੋਕਣ ਦੀ ਕੋਸ਼ਿਸ਼ ਕਰਿਆ ਕਰਾਂ ਉਹ ਮੁੰਡਾ ਉਹ ਰਹਿਣ ਦੇ ਸਾਡੇ ਪਿੰਡਾਂ ਵੱਲ ਦੇ ਆ ਫਿਰ ਅਗਲਾ ਗਰੁੱਪ ਆਇਆ ਕਰੇ ਉਹ ਰਹਿਣ ਦੇ ਯਾਰ ਸਾਡੇ ਪਿੰਡਾਂ ਵੱਲ ਦੇ ਆ ਤੀਜੇ ਗਰੁੱਪ ਨੂੰ ਤਾਂ ਫਿਰ ਮੈਂ ਕਰਨਾ ਗੱਲ ਸੁਣੋ ਬਾਈ ਤੁਸੀਂ ਇਹਦੇ ਪਿੰਡਾਂ ਵੱਲ ਦੇ ਹੋ ਕਹਿੰਦੇ ਕਿਹੜਾ ਪਿੰਡ ਹੈ ਮੈਂ ਦੱਸਿਆ ਇਹ ਪਿੰਡ ਹੈ ਕਹਿੰਦੇ ਨਾ ਪਰ ਮੈਂ ਕਿਹਾ ਹੁਣ ਛੇੜ ਨਹੀਂ ਦਿੰਦਾ ਸੁਭਾਅ ਦਾ ਕਿਸੇ ਕੁੜੀ ਨੂੰ ਕੁਛ ਕਹਿ ਨਹੀਂ ਦਿੰਦਾ ਸੁਭਾਅ ਦਾ ਅਤੇ ਉਹ ਵਿਚਾਰਾ ਕੱਚਾ ਹੋ ਗਿਆ ਇਹੋ ਜਿਹੀਆਂ ਗੱਲਾਂ ਹਰ ਰੋਜ਼ ਕਰ ਦਿੰਦਾ ਜੀ ਮੈਂ ਜਿਵੇਂ ਇੱਕ ਕੁੜੀ ਦੀ ਚਾਬੀ ਗੁੰਮ ਹੋ ਗਈ ਅੱਛਾ ਜੀ ਉਹ ਭਾਈ ਉਹ ਉਹਨੇ ਚਾਬੀ ਥੋੜ੍ਹੀ ਦੇਰ ਲੱਭੀ ਉਹ ਚਲੀ ਗਈ ਆਪਾਂ ਕੋਲ ਕੰਮ ਹੀ ਨਹੀਂ ਸੀਗਾ ਮੈਂ 2.5 ਘੰਟੇ ਚਾਬੀ ਲੱਭਦਾ ਰਿਹਾ ਉਹਦੀ ਤੋ ਜਦੋਂ ਦੁਬਾਰਾ ਮੁੜ ਮੜ ਕੇ ਆਈ ਆਪਾਂ ਚਾਬੀ ਲਈ ਬੈਠੇ ਸੀਗੇ ਮੈਂ ਕਿਹਾ ਆਹ ਚਾਬੀ ਹੈ ਕਹਿੰਦੇ ਉਹ ਕਹਿੰਦੀ ਕਿਆ ਬਾਤ ਹੈ ਨਾ ਇਹੋ ਜਿਹੀਆਂ ਸ਼ਰਾਰਤਾਂ ਮੈਂ ਹਰ ਰੋਜ਼ ਕਰਦਾ ਹਾਂ ਤੇ ਤੁਸੀਂ ਉੱਥੇ ਬੈਸਟ ਐਕਟਰ ਵੀ ਰਹੇ ਹੋ ਹੈ ਨਾ ਯੂਨੀਵਰਸਿਟੀ ਹਾਂ ਯੂਨੀਵਰਸਿਟੀ ਸਾਡੇ ਟਾਈਮ 'ਚ ਹਾਲਾਂਕਿ ਟੀਚਰਾਂ ਨੂੰ ਲੱਗਦਾ ਹੈ ਕਿ ਹੋਰ ਕਿਸੇ ਦਾ ਕੁਛ ਬਣੇ ਨਾ ਬਣੇ ਵੀ ਇਹ ਬੜਾ ਹੋ ਕੇ ਜ਼ਰੂਰ ਕੁਛ ਬਣੂੰਗਾ ਅਤੇ ਹੋਇਆ ਬਿਲਕੁਲ ਉਲਟ ਮੇਰੇ ਨਾਲ ਦੇ ਸਾਰੇ ਕੁਛ ਨਾ ਕੁਛ ਬਣ ਗਏ ਮੈਂ ਕੁਛ ਨਹੀਂ ਬਣਿਆ ਮਤਲਬ ਕਿ ਭੁਲੇਖਾ ਰਹਿ ਗਿਆ ਕਹਿ ਲਓ ਜਾਂ ਕੀ ਕਹਿ ਸਕਦੇ ਆ ਪੁੱਛ ਭੁਲੇਖਾ ਰਹਿ ਲਓ ਕੁਝ ਹਾਲਾਤ ਕਹਿ ਲਓ ਸਟਰਗਲ ਕਹਿ ਲਓ ਸਟਰਗਲ ਕਹਿ ਲਓ ਰਹੀ ਹੈ ਨਾ ਮੈਂ ਐਕਚੁਅਲੀ ਮੇਰੇ ਖਿਆਲ ਨਾਲ ਮੇਰੀ ਜਿਹੜੀ ਨਾਕਾਮਯਾਬੀ ਸਭ ਤੋਂ ਵਜ੍ਹਾ ਇੱਕ ਹੁੰਦਾ ਨਾ ਰਾਈਟ ਟਾਈਮ ਐਟ ਦਾ ਰਾਈਟ ਪਲੇਸ ਮੈਂ ਹਮੇਸ਼ਾ ਰੋਂਗ ਟਾਈਮ ਐਟ ਦਾ ਰੋਂਗ ਪਲੇਸ ਤੇ ਪਹੁੰਚਦਾ ਰਿਹਾ ਅੱਛਾ ਉਹ ਕੀ ਸਰਕਮਸਟੈਂਸਿਸ ਇਹ ਜੇ ਬਣਦੇ ਚਲੇ ਗਏ ਲਾਈਫ ਦੇ ਵਿੱਚ ਜਾਂ ਆਪ ਦੀਆਂ ਅਣਗਹਿਲੀਆਂ ਅਣਗਹਿਲੀਆਂ ਜ਼ਿਆਦਾ ਮੈਂ ਥੋੜ੍ਹਾ ਜਿਹਾ ਆਪਣੇ ਦਰਸ਼ਕਾਂ ਨੂੰ ਇਹ ਵੀ ਕਹੂੰਗਾ ਕਿ ਦੇਖੋ ਹਰ ਬੰਦੇ ਦੀ ਜ਼ਿੰਦਗੀ 'ਚੋਂ ਕੁਛ ਨਾ ਕੁਛ ਸਿੱਖਣ ਵਾਲਾ ਹੁੰਦਾ ਕਈ ਵਾਰੀ ਤੁਹਾਨੂੰ ਨਾ ਪ੍ਰਸ਼ੰਸਾ ਕਰਕੇ ਵੀ ਨਾ ਤੁਹਾਡੇ ਜਿਹੜੇ ਲੋਕ ਆਸ ਪਾਸ ਦੇ ਨੇ ਨਾ ਉਹ ਤੁਹਾਨੂੰ ਕਿਤੇ ਨਾ ਕਿਤੇ ਇੱਕ ਕੰਫਰਟ ਜ਼ੋਨ 'ਚ ਲੈ ਆਉਂਦੇ ਨੇ ਤੁਸੀਂ ਓਵਰ ਕੌਨਫੀਡੈਂਟ ਹੁੰਦੇ ਹੋ ਥੋੜ੍ਹਾ ਜਿਹਾ ਓਵਰ ਕੌਨਫੀਡੈਂਸ ਵੀ ਥੋੜ੍ਹਾ ਜਿਹਾ ਮਰਵਾ ਜਾਂਦਾ ਕੋਸਟ ਕਰਦਾ ਤੁਹਾਨੂੰ ਮੈਂ ਵੀ ਆਪਦੇ ਇੱਕ ਦੁਨੀਆ ਬਣਾ ਰੱਖੀ ਸੀ ਇੱਕ ਬੰਦਾ ਆਪਣੇ ਆਪ ਹੀ ਸਮਝ ਲਿਆ ਮੇਰੇ ਤੋਂ ਵੱਧ ਕੇ ਕਿਹੜਾ ਬਈ ਮੈਂ ਤਾਂ ਘੈਂਟ ਹਾਂ ਉਹ ਘੈਂਟ ਭਾਵ ਉੱਥੇ ਰਹਿ ਗਿਆ ਫਿਰ ਕਿਉਂਕਿ ਫਿਰ ਕੋਸ਼ਿਸ਼ਾਂ ਘੱਟ ਜਾਂਦੀਆਂ ਨੇ ਤੁਹਾਡੀਆਂ ਮੈਨੂੰ ਇਹ ਲੱਗਦਾ ਮੈਨੂੰ ਤਾਂ ਆਪ ਲੈਣ ਆਉਣਗੇ ਆਪ ਕਹਾਂ ਤੇ ਸਰ ਹਨਾ ਬਿਲਕੁਲ ਉਹ 10 ਸਾਲ ਨਿਕਲ ਗਏ ਕੋਈ ਲੈਣੀ ਨਹੀਂ ਆ ਨਾਮ ਹੈ ਸਾਰੇ ਜਾਣਦੇ ਆ ਪਿਆਰ ਕਰਦੇ ਆ ਹਨਾ ਉਹ 10 ਸਾਲ ਲੱਗ ਗਏ ਕੋਈ ਲੈਣੀ ਨਹੀਂ ਆਇਆ ਹਾਂਜੀ ਤੇ ਭਾਜੀ ਹੁਣ ਆਪਾਂ ਅਖੀਰ ਦੇ ਵਿੱਚ ਆਪਾਂ ਗੱਲਾਂ ਬਾਤਾਂ ਦੇ ਆਨੇ ਆ ਤੇ ਨਵੇਂ ਪ੍ਰੋਜੈਕਟ ਜਿਹੜੇ ਚੱਲ ਰਹੇ ਆ 6 ਤਾਂ ਤੁਸੀਂ ਹੁਣ ਕਰਕੇ ਆਏ ਆਪਾਂ ਪਹਿਲਾਂ ਵੀ ਜ਼ਿਕਰ ਕਰਿਆ ਹੋਰ ਕਿਹੜੀਆਂ ਫਿਲਮਾਂ ਨੇ ਜਿਹੜੀਆਂ ਪਾਈਪਲਾਈਨ ਦੇ ਵਿੱਚ ਨੇ ਆ 6 ਤੋਂ ਇਲਾਵਾ ਫੁਰਤੀਲਾ ਫਿਲਮ ਹੈ ਜੱਸੀ ਗਿੱਲ ਹੋਣਾ ਨੇ ਮੇਨ ਕਰੈਕਟਰ ਕੀਤਾ ਉਹਨੂੰ ਡਾਇਰੈਕਟ ਕੀਤਾ ਹੈ ਆਪਣੇ ਵਾਰਨਿੰਗ ਫਿਲਮ ਵਾਲੇ ਅਮਰਿੰਦਰ ਜੀ ਅਮਰ ਹੁੰਦਾ ਤੇ ਇਸ ਤੋਂ ਇਲਾਵਾ ਇੱਕ ਕਲੀ ਦੇ ਕਿਹਦੇ ਹੱਥ ਪੈਣਗੇ ਪੱਕੜ ਵੱਕੜ ਬੰਬੇ ਬੋ ਉਹ ਵੀ ਫਿਲਮ ਬਿਲਕੁਲ ਤਿਆਰ ਹੈ ਕਿਸੇ ਵੀ ਟਾਈਮ ਰਿਲੀਜ਼ ਹੋ ਸਕਦੀ ਫਿਰ ਇੱਕ ਬਹੁਤ ਪਿਆਰੀ ਫਿਲਮ ਹੈ ਪਿੰਡ ਦਾ ਸਕੂਲ ਵਿਸ਼ਾ ਮੈਨੂੰ ਬਹੁਤ ਵਧੀਆ ਲੱਗਦਾ ਉਹਦਾ ਮੇਰੇ ਦਿਲ ਦੇ ਬਹੁਤ ਕਰੀਬ ਹੈ ਉਹ ਜਿਸ ਕਹਿੰਦੇ ਨਾ ਕਿ ਐਜੂਕੇਸ਼ਨ ਜਿਹੜਾ ਲੈਵਲ ਬਾਈ ਪ੍ਰੀਥਰਪਾਲ ਉਹਨਾਂ ਬਹੁਤ ਵਧੀਆ ਫਿਲਮ ਹੈ ਤੇ ਸਾਰੇ ਮੈਂ ਤਾਜ ਨੇ ਡਾਇਰੈਕਟ ਕੀਤੀ ਹੈ ਕਹਾਣੀ ਵੀ ਉਹਨਾਂ ਨੇ ਲਿਖੀ ਬਹੁਤ ਖੂਬਸੂਰਤ ਕਹਾਣੀ ਆ ਤੇ ਉਹ ਫਿਲਮ ਮੇਰੇ ਖਿਆਲ ਨਾਲ ਬਹੁਤ ਜ਼ਰੂਰੀ ਹੈ ਕਿ ਲੋਕ ਉਹਨੂੰ ਪਸੰਦ ਕਰਨ ਕਿਉਂਕਿ ਵਿਸ਼ਾ ਬਹੁਤ ਸ਼ਾਨਦਾਰ ਹੈ ਉਹ ਫਿਲਮ ਦਾ ਮੈਂ ਤਾਂ ਸਾਰਿਆਂ ਨੂੰ ਅਪੀਲ ਹੀ ਕਰ ਸਕਦਾ ਕਿ ਚੰਗੀਆਂ ਫਿਲਮਾਂ ਜਦੋਂ ਤੱਕ ਤੁਸੀਂ ਨਹੀਂ ਦੇਖੋਗੇ ਹੈ ਨਾ ਤਾਂ ਚੰਗੀਆਂ ਫਿਲਮਾਂ ਨੂੰ ਹੁੰਗਾਰਾ ਵੀ ਨਹੀਂ ਮਿਲਣਾ ਤੇ ਇੱਕ ਮੈਸੇਜ ਫਿਲਮ ਮੇਕਰਸ ਨੂੰ ਦੇਣਾ ਹੋਵੇ ਫਿਲਮ ਮੇਕਰਸ ਨੂੰ ਮੈਂ ਤਾਂ ਹਾਲਾਂਕਿ ਛੋਟਾ ਮੂੰਹ ਵੱਡੀ ਗੱਲ ਹੋ ਜਾਂਦੀ ਹੈ ਪਰ ਮੈਂ ਥੋੜ੍ਹਾ ਜਿਹਾ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸੇਫ ਖੇਡਣ ਦੀ ਥਾਂ 'ਤੇ ਥੋੜ੍ਹਾ ਜਿਹਾ ਵਿਸ਼ੇ ਚੰਗੇ ਚੰਗੇ ਸਾਹਮਣੇ ਆਉਣ ਥੋੜ੍ਹੇ ਜਿਹੇ ਬੋਲਡ ਹੋ ਕੇ ਅਸੀਂ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕਰੀਏ ਤਾਂ ਕਿ ਦੇਖੋ ਮੈਂ ਨਹੀਂ ਕਹਿੰਦਾ ਹਰ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨੇ ਕੋਈ 100% ਮਨੋਰੰਜਕ ਫਿਲਮਾਂ ਵੀ ਬਣਦੀਆਂ ਰਹਿਣਗੀਆਂ ਅਤੇ ਬਣ ਰਹੀਆਂ ਨੇ ਪਰ 100% ਉਹੀ ਸਿਨੇਮਾ ਨਾ ਆਪਾਂ ਬਣਾਈਏ ਕੁਛ ਇੱਕ ਜਿਹੜੀਆਂ ਕਥਾਵਾਂ ਨੇ ਕਹਾਣੀਆਂ ਨੇ ਜਿਹੜੀਆਂ ਕਿ ਸਾਨੂੰ ਅੰਦਰੋਂ ਮਤਲਬ ਕਚੋਟਦੀਆਂ ਨੇ ਉਸ ਕਿਸਮ ਦੀਆਂ ਕਹਾਣੀਆਂ ਨੂੰ ਵੀ ਕਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਕਿਉਂਕਿ ਸਾਡੇ ਵਰਗੇ ਤਾਂ ਗੱਲਾਂ ਹੀ ਕਰਨ ਜੋਗੇ ਨੇ ਕਹਿੰਦਾ ਸਾਡੇ ਕੋਲ ਨਾ ਤਾਂ ਕਦੇ ਪੈਸੇ ਹੋਣਗੇ ਨਾ ਫਿਲਮ ਬਣਾਵਾਂਗੇ ਪਰ ਜਿਹੜੇ ਫਿਲਮ ਬਣਾ ਰਹੇ ਨੇ ਅਤੇ ਜਿਹੜੇ ਬਣਾ ਸਕਦੇ ਨੇ ਉਹਨਾਂ ਨੂੰ ਮੀਨਿੰਗਫੁਲ ਸਿਨੇਮਾ ਵੀ ਟਰਾਈ ਕਰਨਾ ਚਾਹੀਦਾ ਜੀ ਚਲੋ ਬਹੁਤ ਚੰਗਾ ਲੱਗਿਆ ਭਾਅ ਜੀ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਅਤੇ ਟਾਈਮ ਦਾ ਵੀ ਨਹੀਂ ਪਤਾ ਲੱਗਿਆ ਕਿ ਕਿਵੇਂ ਨਿਕਲ ਗਿਆ ਥੈਂਕ ਯੂ ਸੋ ਮਚ ਸਾਡੇ ਸਟੂਡੀਓ ਪਹੁੰਚੇ ਅਤੇ ਅੱਜ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਅਕਸਰ ਆਪਾਂ ਫਿਲਮਾਂ ਦੇ ਸੈੱਟ 'ਤੇ ਮਿਲਦੇ ਹਾਂ ਅਤੇ ਫਿਲਮਾਂ ਦੇ ਸੈੱਟ ਦੇ ਉੱਤੇ ਨਾ ਗੱਲ ਫਿਰ ਫਿਲਮ ਬਾਰੇ ਹੀ ਹੁੰਦੀ ਹੈ ਬਿਲਕੁਲ ਬਿਲਕੁਲ ਅਤੇ ਮੈਨੂੰ ਅਸੀਂ ਅੱਜ ਸਟੂਡੀਓ ਦੇ ਵਿੱਚ ਬੈਠ ਕੇ ਆਪਾਂ ਖੁੱਲ੍ਹੀਆਂ ਦਿਲ ਦੀਆਂ ਗੱਲਾਂ ਕਰੀਏ
ਜਿਹੜੀਆਂ ਸੰਜੂ ਸੋਲੰਕੀ ਜੀ ਦੇ ਬਾਰੇ ਆਪਦੀਆਂ ਗੱਲਾਂ ਹੋਣ ਉਹਨਾਂ ਦੀਆਂ? ਨਹੀਂ ਨਹੀਂ, ਮੈਂ ਤਾਂ ਸਤੀ ਬਾਈ ਤੁਹਾਨੂੰ ਹਮੇਸ਼ਾ ਹੀ ਮਿਲਣਾ ਚਾਹੁੰਦਾ, ਕਿਉਂਕਿ ਇੱਕ ਤੁਹਾਡੇ ਫਾਦਰ ਸਾਹਿਬ ਦਾ ਜਿਹੜਾ ਔਰਾ ਹੈ ਉਹ ਅਸੀਂ ਤਾਂ ਦੇਖਿਆ ਹੋਇਆ, ਕਿਉਂਕਿ ਤੁਸੀਂ ਤਾਂ ਬਹੁਤ ਛੋਟੇ ਸੀਗੇ ਉਦੋਂ, ਇੱਕ ਦੇਰ ਵਾਜ਼ ਅ ਟਾਈਮ ਜਿੱਥੇ ਫਿਰ ਜੱਸੀ ਬਾਈ ਹੀ ਸੀਗੇ, ਹੈ ਨਾ, ਅਤੇ ਅਸੀਂ ਤਾਂ ਮਤਲਬ ਉਹਨਾਂ ਦੇ ਜਿਵੇਂ ਕਹਿੰਦੇ ਚੇਡੇ ਵਾਲ ਕੈਂਚ ਹੀ ਹੁੰਦੇ ਸੀ, ਜਿਹਨਾਂ ਨੇ ਸਾਨੂੰ ਸਿਖਾਇਆ ਕੈਮਰਾ ਫੇਸ ਕਰਨਾ, ਅਤੇ ਹਮੇਸ਼ਾ ਉਹਨਾਂ ਦੇ ਰਿਣੀ ਰਹਾਂਗੇ। ਅਤੇ ਬਾਕੀ ਸਤਰੰਗ ਚੈਨਲ ਮੇਰਾ ਆਪਣਾ ਚੈਨਲ ਹੈ, ਮੈਨੂੰ ਹਮੇਸ਼ਾ ਖੁਸ਼ੀ ਹੁੰਦੀ ਉਰੇ ਆ ਕੇ ਗੱਲਾਂ ਕਰਕੇ, ਬਹੁਤ ਚੰਗਾ ਲੱਗਿਆ। ਥੈਂਕ ਯੂ ਸੋ ਮਚ ਬਾਈ, ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ। ਸੋ ਕਿਵੇਂ ਦਾ ਲੱਗਿਆ ਅੱਜ ਦਾ ਇਹ ਐਪੀਸੋਡ? ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਚੈਨਲ ਸਤਰੰਗ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਮਿਲਾਂਗੇ ਸਤਰੰਗ ਸੈਲੀਬ੍ਰਿਟੀ ਦੇ ਅਗਲੇ ਐਪੀਸੋਡ ਦੇ ਵਿੱਚ। ਦਿਓ ਅੱਗੇ, ਧੰਨਵਾਦ।